एआरपीआई 1500 एएम से स्वागत है। मैं मेजबान हरजीत सिंह गिल 12:31 हो 15 दिसंबर का दिन है, वरा 2021 का बुधवार है। संगरांद हो गई, एक पोह चढ़ गया है। महीना अपने लिए बहुत वड्डा महीना है। सिख इतिहास की सांझ अगले हफ्ते तो पावांगे ते की ये महीने दे विच होया कोशिश करांगे इस प्रोग्राम दे विच हर रोज लड़ीवार जिवें पहला आप हर साल गल करदे आ गलबात होरांगे तुसीं शामिल होना। कुछ खास खबरां, लॉकडाउन आले पासे नूं दुनिया फिर बढ़ रही है। साडी होम मिनिस्ट्री विदेश मंत्रालय की कह रहा इस दे बारे गलबात होएगी ते कहानी राम स्वरूप अणखी होरां दी अज एक होर तुहानूं सुणावांगा। 1-844-247-1550 ऑन एयर नंबर रहेगा। 1-844-247-1550 प्रोग्राम सीधा चलता है। ऐप जिहड़ा तुसीं डाउनलोड किया होया आस है कि अगले साल कुछ बदलाव इन्हां प्रोग्रामां दे विच आवेगा ते लगेगा। कोशिश है, समा लंघ दे की पता लगता। 14 की गल है, 3 महीने सोचते सी भी 2-3 महीने दे विच अक्टूबर नवंबर दिसंबर दे विच जनवरी फरवरी तक बस 15 च कर देंगे गल। 7 साल हो जाने जनवरी फरवरी च। वो कहते ना कन्ना जद पैंदा है जद लिया के नगौरो बल्द बैठ के नू जोड़दे हुंदे वा कन्ना पाउण दी गल हुंदी है। जिथे जूला रख दे ते उथे जद मास करड़ा हो गया फिर बल्द खिंची जांदा है। फिर नहीं फिर कहिंदा चल चलदा है हुण वधिया कानू बदलना इहनू। तो 7 वरे हो गए, देखदे आ कि अगले साल गल सुनू जाऊगी जां कितें 12 साल वाली ना हो जाए रूड़ी वाली। देने आ 1-844-247-1550 ऑन एयर नंबर है ते तुसीं शामिल होना। जिन्हां दे हड्डी उकरे जिन्हां दे हड्डी उकरे समय समया सरनावे नी कड़कण सिर सिखर दुपहरे पैरी पर शामे नी। मिट्टी विच खप जांदे ने मिट्टी ही पढ़दे ने और मिट्टी चो जम्मे जिहड़े मिट्टी नाल लड़दे ने। साइंस दीआं खोजां कित्थे खोपड़ विच वड़दीआं ने हाले तक खड़ियां फसलां गड़िआं नाल लड़दीआं ने। चोंदी रत तुपका तुपका सिट्टे जो झड़दे ने मिट्टी चो जम्मे जिहड़े मिट्टी नाल लड़दे ने। भर भर के डोलन मुड़ के पिठां दीआं टिंडां नी झेपां नाल रखण रब दीआं किरतां दीआं हिंडां नी। हत्थां दे अटणा मूहरे योगे ना खड़दे ने जोगे मिट्टी चो जम्मे जिहड़े मिट्टी नाल लड़दे ने। वैसे तो साथ भी की ने खुरपे ते कईआं ने किस्मत बंद कर ली बीबा लाले दीआं वहीआं ने। हत्थां दे गूठे जिथे कंब कंब के वड़दे ने मिट्टी चो जम्मे जिहड़े मिट्टी नाल लड़दे ने। कंधा ने नीवियां डेकां बेड़े विच उच्चियां ने। चिड़ियां ते कुड़ियां दोवें रब जिहियां सुच्चियां ने। साडे पिंड जिउंदा हाले संगां दे परदे ने मिट्टी चो जम्मे जिहड़े मिट्टी नाल लड़दे ने। मिट्टी चो जम्मे जिहड़े मिट्टी नाल लड़दे ने। समा हुंदा ही कहिंदे बजुर्ग पुराने कहिंदे ताप चढ़ गया कहिंदे गलियां च पै जा जाके जिथे वाहिया होया देखी ताप उड़दा। कारण उहदा की सी आ जिहड़ा दबदे दुबदे हुंदे आ ना हुण प्रैशर प्रूसर कहिंदे आ ਇਹ ਪ੍ਰੈਸ਼ਰ ਪੁਆਇੰਟ ਦੱਬੇ ਜਾਂਦੇ ਆ। 100 ਡਾਲਰ ਲੈ ਲੈਂਦੇ ਨੇ ਨਰਬ ਜੀ ਦੱਬਦੇ ਉਹ ਡਲਿਆਂ ਤੇ ਬੰਦਾ ਪੁੱਠਾ ਸਿੱਧਾ ਪੈ ਕੇ ਪ੍ਰੈਸ਼ਰ ਦੇ ਨਾਲ ਨਸ ਨੱਬੀ ਨਾਲੇ ਦੱਬੀ ਜਾਂਦੀ ਉੱਪਰੋਂ ਧੁੱਪ ਹੁੰਦੀ ਮੁੜਕ ਆ ਜਾਣਾ ਕਹਿਣਾ ਹੋ ਖੜਾ ਬਸ। ਮਿੱਟੀ ਚੋਂ ਜੰਮੇ ਜਿਹੜੇ ਮਿੱਟੀ ਨਾਲ ਲੜਦੇ ਨੇ। ਸੁਰਿੰਦਰ ਸਿੰਘ ਦਾਊ ਮਾਜਰਾ ਲਿਖਦਾ 12:40 ਆਏ ਨੇ ਹੋਏ ਨੇ ਜੀ ਖਬਰਾਂ ਜਿਹੜੀਆਂ ਰਾਜਧਾਨੀਓਂ ਆ ਰਹੀਆਂ ਉਹ ਇਹ ਨੇ। सेहत मंत्री डकलॉस ने कह दिता कि भई जेड़े तैयारी करी बैठे ने बाहर जाण दी मैं हुण दोबारा कहना उन्हां नूं कि इह हुण टाइम नहीं सफर करन दा। ओमिक्रॉन दा वेरियंट बहुत वड्डे जिहड़ा बहुत
तेजी नाल फैल रहा सारे दुनिया दे विच ते सानू डर है कि यह होर खतरनाक हो सकता। तो यह हुण की कर दियां सरकारां इहदे विच, सरकारां हले पाबंदी नहीं लाई, फ्लाइटां नहीं बंद कीतियां, यह पहला काम हुंदा है, पहला एडवाइजरी दिंदे आ, एडवाइजरी देती उन्होंने। हुण अज तरीक 15 ते इन्हां दसां दिनां दे विच बहुत लोकां ने ट्रैवल करना सी, पर हुण पंगा इह किहड़ी गल्लों आ, आपणे आले पासिओं सुरखरू हो जाणा सरकार ने वी, जे किते गए फस गए असीं जहाज भेजणे सद्दण लई, आ चक्करां विच फ्लाइट्स चलदियां ने अज दी दिन, ते हले उन्हां ते बैन नहीं लाया, हो सकदा बैन लाउण भी ना, क्योंकि लॉकडाउन बहुत महंगा पैंदा, उह लॉकडाउन ना भी लाउण, फ्लाइट्स कैंसल भी ना करन, पर अपनी किल्लियों जिहड़ी है लज ला के थले सुटती, कल सानू ना कहो, इह तां बहुत सौखा ना कहना, बस उह कह दिता उन्होंने अपने तौर ते कि भाई जायो ना, जिहड़े प्लान करी फिरदे ट्रैवल, those who were planning to travel, I say very clearly, now is not the time to travel. ਹੁਣ ਜਾਇਓ ਨਾ, ਕੈਂਸਲ ਕਰ ਲਿਓ, ਇਹਦੇ ਬਾਅਦ ਹੁਣ ਹੋਏਗਾ ਕੀ? ਕਹਿ ਦਿੱਤਾ ਫਲਾਈਟਸ ਜਾਂਦੀਆਂ ਨੇ, ਲੋਕਾਂ ਨੇ ਹਜ਼ਾਰਾਂ ਡਾਲਰ ਦਿੱਤੇ ਹੋਏ ਨੇ ਟਿਕਟਾਂ ਦੇ, ਉਹ ਕੀ ਹੋਏਗਾ? ਹਲੇ ਅੱਜ ਹਲੇ ਪਹਿਲਾ ਦਿਨ ਹੈ, ਲਿਆਉਣਗੇ ਉੱਥੇ ਗੱਲ ਥੈਂ, ਤੇ ਹੋ ਸਕਦਾ ਫਲਾਈਟਸ ਵੀ ਜਿਹੜੀਆਂ ਆਉਣ ਵਾਲੇ ਦਿਨਾਂ ਚ ਕੈਂਸਲ ਹੋ ਜਾਣ, ਪਰ ਅੱਜ ਹਲੇ ਫਲਾਈਟ ਚੱਲ ਰਹੀਆਂ ਨੇ, ਅੱਜ ਫਲਾਈਟ ਜਾ ਰਹੀਆਂ ਨੇ, ਭਾਰਤ ਵਾਲੀਆਂ ਜਿਹੜੀਆਂ ਏਅਰ ਕੈਨੇਡਾ ਤੇ ਏਅਰ ਇੰਡੀਆ ਦੀਆਂ ਫਲਾਈਟ ਜਾ ਰਹੀਆਂ ਨੇ, ਲੋਕ ਜਿਹਨਾਂ ਨੇ ਜਾਣਾ ਉਹ ਚੜ ਰਹੇ ਨੇ। ਇਹ ਕਿੰਨਾ ਕੁ ਫੈਲਦਾ, ਫਲਾਈਟ ਬੰਦ ਹੁੰਦੀਆਂ ਨੇ ਨਹੀਂ ਹੁੰਦੀਆਂ, ਆਉਣ ਵਾਲੇ ਮਹੀਨੇ ਚ ਕੀ ਹੋਏਗਾ, ਇਹਦਾ ਜਿਹੜਾ ਪਤਾ ਲੱਗ ਸਕਦਾ 15-20 ਦਿਨ ਦੇ ਵਿੱਚ ਪਤਾ ਲੱਗ ਜਾਣਾ, ਤੇ ਜਿਸ ਤਰ੍ਹਾਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਸਰਕਾਰਾਂ ਐਵੇਂ ਨਹੀਂ ਬਿਆਨ ਦਿੰਦੀਆਂ, ਸਰਕਾਰਾਂ ਇਸ ਤਰ੍ਹਾਂ ਨਹੀਂ ਕਹਿੰਦੀਆਂ, ਕੁਝ ਨਾ ਕੁਝ ਜਿਹੜਾ ਇਸ ਦੇ ਪਿੱਛੇ ਲੁਕਿਆ ਹੁੰਦਾ ਜਿਹੜਾ ਉਹ ਦੱਸਦੇ ਆ, ਤੇ ਉਹ ਹੁਣ ਜਿਹੜਾ ਇਸ਼ੂ ਹੈ ਉਹ ਵੱਡਾ। ਕੱਲ ਨੂੰ ਗਏ ਹੋਇਆਂ ਨੂੰ ਅਸੀਂ ਕਿਵੇਂ ਲਿਆਵਾਂਗੇ ਵਾਪਸ, ਕੀ ਕਰਾਂਗੇ ਅਸੀਂ, ਕਿਸ ਤਰ੍ਹਾਂ ਵਾਪਸ ਆਉਣਗੇ, ਤੇ ਅਸੀਂ ਜੇ ਨਾ ਲਿਆ ਸਕੇ ਤਾਂ ਕੀ ਗੱਲ ਬਣੂ? ਇਹਦੇ ਲਈ ਅੱਜ ਹੈਲਥ ਮਿਨਿਸਟਰ ਤੋਂ ਕਹਾਤਾ ਟਰੂਡੋ ਸਰਕਾਰ ਨੇ, ਪਹਿਲਾਂ ਕੱਲ ਆਥਣੇ ਟਰੂਡੋ ਦੇ ਮੁੱਖ ਮੰਤਰੀ ਨਾਲ ਪ੍ਰਧਾਨ ਮੰਤਰੀ ਟਰੂਡੋ ਦੀ ਗੱਲ ਹੋਈ ਹੈ, ਜਿਹਦੇ ਤੇ ਇਸ ਗੱਲ ਤੇ ਬਿਰਬਾ ਪਿਆ ਕਿ ਵੀ ਭਾਈ ਬੰਦ ਕਰੀਏ, ਕਹਿੰਦੇ ਕਹਿੰਦੀ ਨੇ ਰੌਲਾ ਪਾ ਲਿਆ, ਅਲਬਰਟ ਵਾਲੇ ਨੂੰ ਕਹਿੰਦਾ ਮੈਂ ਨੀ ਬੰਦ ਕਰਨਾ, ਪਹਿਲਾਂ ਮਸਾਂ ਪੈਰੀ ਹੋਇਆ, ਬੰਦ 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 ਦਾ ਚੱਕਰ ਤੁਸੀਂ ਤੁਰਦੇ ਹੀ ਨੀ, ਬੰਦ ਕਰਨ ਮੈਂ ਨੀ ਬੰਦ ਕਰਦਾ। ਸੋ ਇਹ ਹਾਲੇ ਜਿਹੜਾ ਇਹ ਸਪਰੈਡ ਹੋ ਰਿਹਾ ਬਹੁਤ, ਇੱਕ ਹੋਰ ਇਹਦਾ ਪੰਗਾ ਵੀ ਇਹਦੇ ਚ ਆਪਣਾ ਆਪ ਆਪਣਾ ਆਕਾਰ ਬਦਲਣ ਲਈ, ਜੀਨ ਚੇਂਜ ਕਰਨ ਲਈ ਬਹੁਤ ਤੇਜ਼ੀ ਹੈ, ਜਾਨੂੰ ਇੱਕ ਚੀਜ਼ ਪਾਸੇ ਥੰਮਾਂਗੇ ਉਸ ਤਰ੍ਹਾਂ ਸਰੋਂ ਵਾਲੇ ਤੇਲ ਹੱਥ ਲਾਏ ਜਿਵੇਂ ਹੱਥ ਤਿਲਕ ਜਾਂਦਾ, ਤੇ ਇਸ ਤਰ੍ਹਾਂ ਹੀ ਇਹਨੇ ਤਿਲਕਣਾ। ਓਮੀਕਰੋਨ ਹੋਇਆ, ਸਪਰੈਡ ਕਿੰਨਾ ਕੁ ਹੋਇਆ, ਕਿੱਥੇ ਕੁ ਤੱਕ ਗੱਲ ਪਹੁੰਚੀ ਹੈ, ਇੰਗਲੈਂਡ ਦੀਆਂ ਖ਼ਬਰਾਂ ਜਿਹੜੀਆਂ ਆ ਰਹੀਆਂ ਨੇ, 70,610 ਨਵੇਂ ਕੇਸ COVID-19 ਦੀ ਇਨਫੈਕਸ਼ਨ ਦੇ ਹੋਏ ਨੇ, ਤੇ ਬਹੁਤ ਬਹੁਤ ਵੱਧ ਰਿਹਾ ਉੱਥੇ। ਇਹ 11 ਮਿਲੀਅਨ ਲੋਕ ਜਿਹੜੇ ਨੇ ਹੁਣ ਤੱਕ ਟੈਸਟਡ ਪੋਜ਼ਿਟਿਵ ਹੋਏ ਨੇ, 60 ਮਿਲੀਅਨ ਤੋਂ। ਜਿਹਨੂੰ ਹੁੰਦਾ ਹੈ ਪਤਾ ਤਾਂ ਉਹਨੂੰ ਲੱਗਦਾ ਵੀ ਬਣਦੀ ਕੀ ਕਹਾਣੀ। ਅੱਗੇ 9 ਜਿਹੜੇ ਇਹਦੇ ਬਦਲੇ ਨੇ ਸ਼ੁਰੂ ਤੋਂ, ਸਤੰਬਰ 2020 ਤੋਂ, ਪਹਿਲਾਂ ਅਲਫਾ ਸੀ, ਬੇਟਾ ਸੀ, ਗਾਮਾ ਸੀ, ਡੈਲਟਾ ਸੀ, ਅਲੱਗ ਅਲੱਗ 9 ਨੇ ਵੇਰੀਐਂਟ, ਹੁਣ ਇਹ 4th ਨੰਬਰ ਹੈ। ਪਹਿਲਾ ਜਿਹੜਾ ਪਿਛਲੇ ਸਾਲ ਸਤੰਬਰ ਦੇ ਵਿੱਚ ਉਹ ਅਲਫਾ ਸੀ ਜਿਹੜਾ, ਉਹ UK ਚ ਲੱਭਿਆ ਸੀ, ਜਿਹੜਾ ਬੇਟਾ ਸੀ ਉਹ ਸਾਊਥ ਅਫਰੀਕਾ ਸੀ, ਫਿਰ ਬ੍ਰਾਜ਼ਿਲ ਚ ਗਾਮਾ ਬਣਿਆ, ਅਕਤੂਬਰ ਦੇ ਵਿੱਚ 2020 ਦੇ ਵਿੱਚ
इंडिया दे विच डेल्टा नाउं दा अलग अलग नाउं ने इन्हां दे ने मतलब गल आ गई बीमारी माड़ी है सूबे दे देश दे जिहड़ा सेहत मंत्री उहने कहता भी जे ट्रैवल करन दी प्लानिंग करी बैठो करियो ना अपनी जिम्मेवारी तो फारग हो गए कल कोई बे गया बंदा नुकसानिया गया कल कोई बंदा कितने फसिया उन्हू रेस्क्यू फ्लाइट च लैके ना आए यह अपने वालों क्लीयर हो गए बस ये इस तरह ही करते हैं पहली बार नहीं सदा ही इस तरह करते भी भाई असी कहता सी तुसी नहीं बने हुण क्रिसमस के विच दुनिया ट्रैवल करती है बाहर देशों जो मेरा सिचुएशन ऑलरेडी बहुत खराब है बहुत वर्स हो रहा बहुत ज्यादा स्प्रैड हो रहा असी इस चीज से कदा फिक्रमंद भी कनेडा छड़ के चले गए तो असी की करा अराइवल टेस्टिंग का प्रोग्राम जरा कंट्री के एयरपोर्ट से जरा बहुत बढ़ रहा है पिछले हफ्ते 17,000 के करीब टेस्ट जब बंदे उतरे उन्होंने किए गए अराइवल जब किए हूं फरदर कल की होंगे कल फ्लाइट कैंसल होंदिया ने कल सब तो बड़ा ये विक्टम ट्रैवलर होंगे पैसा धेला एयरलाइनस के कोल है दब लेंदे कहने चंगा ला एक साल के ट्रैवल कर लो एक साल कितने जाओगे तुम किने ट्रैवल करना जिरा कोई अज फंक्शन है वह रह गया तो अगले साल कितने जाना की पता एक साल च की होना ते जिस दिन एक साल पूरा होगा थोड़ा जिहड़ा क्रेडिट हो गया बस खत्म कहानी वापस नहीं थोड़ा मोड़ दे सरकारां तो भी लेंदे आ पैसे ते सानू बेल आउट करो ते लोकां दे भी पैसे रख दे डॉलर रख दे रिफंड नहीं करते ते जिहड़ा इंश्योरेंस तुसी कईयां ने कराया होया भी फ्लाइट ते जे ते वो इहदे ते नहीं लागू हुंदा उसका जो डेट तुम चेंज चूंज कराने वह भी एक बड़ा प्रॉपर वह चाहिए इंडिया तो गायब हुई तो स्टेटमेंट बना लेने डॉक्टर का नोट नाट बीमार हो गया यदि लत गोडा हिल गया चप्पनी हिल गई पता नहीं की कुछ कहना जरा कोई मर्जी कहाई जाना सो अज की सिचुएशन यह है जी जी थानू दस के हटिया भी विदेश सेहत मंत्री ने कह दिता भी जे तुम ट्रैवल कर रहे हो समा नहीं ट्रैवल करता भी तुम ट्रैवल ना करो पहला तो गल्ला चले भी बूस्टर शॉट लवा लो जी आ लवा लो जी वह लवा लो पता बूस्टर शॉट शूट वाली कोई कहानी नहीं है कह दिता उन्होंने भी नहीं तुम ट्रैवल ना करो बस यूरोप के जड़ा ओमिक्रॉन ने डोमिनेट करना कारण एक होर भी है इशू की होना है कि क्रिसमस के समय च लोगों ने कितना ख्याल रखना हूँ यूरोप की खबर यह आ रही भी ओमिक्रॉन जो रियल थ्रेट है डोमिनेंट जरा वेरियंट हो जाना 2022 शुरू होंगे जनवरी फरवरी इस तरह की सरकार कह नहीं होंगे जिस तरह ये हम एक्ट कर रही ने ना इस तरह नहीं होंदिया कुछ ना कुछ है जेडे अंकड़े उन्होंने कोल ने हले सांझे नहीं किए मतलब कुछ ना कुछ अजिहा हो रहा जिहड़ा सानू पता नहीं है हले यह फैल रहा पहली तो गल वैक्सीनेशन जिनी कर सकते हो सारिया ने वो जरूर करवानी है इनू लेट ना करो ते बूस्टर शॉट भी जिहड़ा लग जाए तो वह चंगा एक होर गल इंसानी मन है जो जाना चाहता जल दी कोई प्लान हो जाए वह हर हालत तुसी वेख्या हो कोई कई बार बहुत कुछ हुंदा तुसी वीडियो वायरल हुंदियां देखदे हो पानी आ रहा सड़क ते कार खड़ी है वह कहना मैं पानी चट पा जाना यूरोप के जिथे भी जां सुनामी के समय सुनामी आ रही है लोग कारां भजा रहे सड़क तो भी मैं तो लंघ जाना मैनू कितने रोक लू कोई पता ही जद लगता जे चाकली निकलती है तो कार आगे जी किश्तियों को पानी च तुरी जाती है तो खत्म बंदा इस तरह ही यह मन है जब आप फ्लाइट वगैरह बुक की साडा मन हों फिर असं कहना भी नहीं हूं तो जाना है फिर वो जाना जड़ा फसदा जब जाके जब कितने बैठे हो तो इधर मुड़ना
इधर काम खराब हो रहा उधरों आने का चांस नहीं बनता। नंबर दो भारत वर्गे देश के दे जिथे आप जाना है ये गल्लां हुंदियां ने वो पिंडां च अपने किथे हुंदा पिंडां च नहीं हुंदा पिंडां च नहीं ये तां गल्लां है। और ये भी नहीं कहता भी वह भाई भैन नहीं साडे वो साडा खून है जे वो ढिले हुंदे ने असीं भी नाल आ पर जे आपां इत्थे बैठे आपां नूं जाणो मना कर दे तां फिर सानूं सुनने भी चाहिए। उत्थों फस गए ते अनप्लैन तां 15 दिन नहीं इत्थे कट होणे मॉर्गेज वालिआं ने बैंक वालिआं ने चिट्ठी 1.5 फुट की पाउणी भी मिस हो गई थोड़ी मॉर्गेज दसो की करोगे। 2 महीने के प्लान 4 तक भी हो सकते हैं 5 तक हूँ सारा साल 20 का लंघ गया तुहाडे सामने 2020 का सारा साल लंघ गया ते कद वह जिहड़ा सॉरी 21 का सारा साल लंघ गया तुहाडा 2020 मतलब यह होया 21 च नॉर्मल नहीं होया 2020 की गल तुरी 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 देख लो तुसी 2020 च और बहुतों हो भी गया उठन नहीं दिंदा फिर जे हुंदा तो 2-3 महीने झल दिंदा शरीर नूं जमा कख नहीं रहिंदा फिर। तो यह जिहड़ी हेल्थ मिनिस्टर ने गल की सा अमरीक सिंह जी कोई गल कहनी चाहुंदे लाइन नंबर 2 मैं सत श्रीकाल भाजी सत श्रीकाल जी भाजी मैं क्या मैं लाइव एग्जाम्पल के तौर पर कॉल कर दा मेरे नाल भाजी हो तुम हाँ जी है ना जी बाकी उस जिहड़ा एक नाजुक जिहा टाइम हुंदा ना ਇਹ ਜਿਹਦੇ ਲਈ ਹੈਵ ਟੂ ਆ ਉਹ ਤਾਂ ਚਲੋ ਜਾਓ ਹਨਾ ਜਾਣਾ ਪੈਣਾ ਵੀ ਆ ਤੇ ਜਾਣਾ ਚਾਹੀਦਾ ਵੀ ਆ ਜਿਹੜੇ ਵੈਸੇ ਹੀ ਜਿੱਦਾਂ ਜਾ ਰਹੇ ਆ ਜਿੱਦਾਂ ਮਤਲਬ ਕੋਈ ਵੀ ਹਨਾ ਉਹ ਤਾਂ ਜੇ ਤੁਸੀਂ ਅਵੋਇਡ ਕਰ ਸਕਦੇ ਆ ਤਾਂ ਬਹੁਤ ਵਧੀਆ ਆ। ਮਤਲਬ ਦੋਸਤੀ ਜਿਹੜੇ ਇਸ ਨਾ ਸਿਚੁਏਸ਼ਨ ਚ ਟਰੈਵਲ ਏਜੰਸੀਆਂ ਫਾਇਦਾ ਚੱਕਦੀਆਂ ਜਾਂ ਏਅਰਲਾਈਨਾਂ ਚੱਕਦੀਆਂ ਉਹ ਮੈਂ ਤੁਹਾਨੂੰ ਦੱਸਦਾ ਇੰਨੀਆਂ ਮਤਲਬ ਲੁੱਟਦੀਆਂ ਨਾ $2100 ਦੀ ਟਿਕਟ ਲੈ ਕੇ ਜਾਂਦਾ ਜੀ ਬੰਦਾ ਤੇ ਉਹਦਾ ਰਿਫੰਡ ਆ ਰਿਹਾ ਜੀ $280-$300 ਜਾਂ $325 ਵਾਪਸ। ਓਹੋ ਜਾਂ ਉਹ ਕਹਿ ਰਹੇ ਆ ਕਿ ਤੁਸੀਂ ਇਹਦੇ ਲੈ ਲਓ ਵਾਊਚਰ ਜੇ ਲੈ ਲਓ ਤੁਸੀਂ ਸਾਲ ਦੇ ਵਿੱਚ ਵਿੱਚ ਯੂਜ਼ ਕਰ ਸਕਦੇ। ਜਿਹੜਾ ਬੰਦਾ ਉੱਥੇ 4 ਮਹੀਨੇ ਲਈ ਸਟਾਕ ਹੋ ਗਿਆ ਸਾਲ ਬਾਅਦ ਉਹ ਕਿਤੇ ਹੌਲੀਡੇ ਨਹੀਂ ਚੱਲ ਜਾਊਗਾ ਨਾ। ਨੰਬਰ 2 ਤੇ ਜੀ ਇੱਥੋਂ ਟਰੈਵਲ ਏਜੰਟ ਆਪਣੇ ਕੈਨੇਡਾ ਦੇ ਵੀ ਘੱਟ ਨਹੀਂ ਗਏ ਇੱਥੋਂ ਸਾਨੂੰ ਉੱਥੇ ਜਿੱਦਾਂ ਗਰੁੱਪ ਬਣਿਆ ਸੀਗਾ ਉਹਦੇ ਵਿੱਚ ਨੰਬਰ ਦੇ ਦਿੱਤਾ ਜੀ ਕਿ ਇਹ ਟਰੈਵਲ ਏਜੰਟ ਆਪਣੀ ਕੋਈ ਫਲਾਈਟ ਸਟਾਰਟ ਕਰ ਰਿਹਾ ਵੈਸੇ ਹੀ ਦੱਸਤਾ ਆਪਣੀ ਫਲਾਈਟ ਸਟਾਰਟ ਕਰ ਰਿਹਾ। ਅਸੀਂ ਉਹਨਾਂ ਕੰਟੈਕਟ ਕੀਤਾ ਉਹ ਕਹਿੰਦਾ ਜੀ ਮਨੀ ਤੁਸੀਂ ਮੈਨੂੰ ਕੈਸ਼ ਪੇ ਕਰਨੀ ਆ $4500 ਤੋਂ $5000 ਦੇ ਵਿੱਚ ਵਿੱਚ ਕੋਸਟ ਆਉਂਗੀ ਤੇ ਅਸੀਂ ਕਿਹਾ ਵੀ ਵੀਜ਼ੇ ਤੋਂ ਲੈ ਲਾ। ਮੈਂ ਕਿਹਾ ਵੀ ਘਰ ਵਿੱਚ ਕੈਸ਼ ਨਹੀਂ ਹੁੰਦਾ ਇੰਨਾ ਇੰਨਾ ਮੁਸੀਬਤ ਲੰਘ ਰਹੇ ਹਾਂ। ਕਹਿੰਦਾ ਨਹੀਂ ਵੀਜ਼ੇ ਤੋਂ ਨਹੀਂ ਪੇਮੈਂਟ ਕਰਨੀ ਕੈਸ਼ ਮਨੀ ਮੈਨੂੰ ਇੱਥੇ ਫੜਾ ਜਾਓ ਤੇ ਮੈਂ ਤੁਹਾਡੀ ਟਿਕਟ ਬੁੱਕ ਕਰ ਦਿੰਦਾ ਜੀ। ਮਤਲਬ ਕਿ ਫਾਇਦਾ ਹੀ ਉਠਾ ਰਹੇ ਕੈਸ਼ ਦਾ ਤੁਹਾਡੇ ਕੋਲ ਕੀ ਪਰੂਫ ਆਉਂਗਾ ਜੀ ਕਿ ਤੁਸੀਂ ਕਿਸੇ ਨੂੰ $4500 ਹੱਥੀ ਦੇ ਦਿੱਤਾ ਜੀ ਹਨਾ। मतलब के सारे उदो नजायज ही फायदा उठाते स्टोर चो पे समान पुराना पुराना मतलब महंगा कर दिता बाद कह रहे हैं कि भाईचारे की सेवा कर रहे हैं या कम्यूनिटी की सेवा कर रहे हैं एक नगर कीर्तन से लंगर ला के ना मतलब सारे लुटन देखे बंदा फसया देख रहे भी इन बस किसी तरह चढ़ा लीए अपनी जिदा पिका फ्री कर लीए जरा लिया पिका या वट एवर है ना यही गल बच के चलो हालात में समझ जी। धन्यवाद राम रीक सिंह जी धन्यवाद। व्यापारी तो व्यापारी है भारत का व्यापारी या इथे का जिहड़ी मंडी हो मंडी का उन्हें व्यापारी करना ही करना उन्हें गेड़ा नहीं पड़ना। तो तुहानू मैं कुछ देर समा लंघ जांदा पता नहीं लगता जनवरी 2020 दे विच लगभग 2 वरे पहला वुहान दे विच COVID-19 का पता लग्या सी। तो 2 साल लंघ गए अपने इतने जून जुलाई के शुरू होया सितंबर अक्टूबर के आपू जोड़ा बहुत होने लग गया तो सितंबर पिछले साल साल हो गया। तो यह हूं मेरे ख्याल सियाणप जी है वह यह है भी जिथे तुम बैठे हो टिकना चाहिए जी सरकार कहती है तां टिकना चाहिए जिन्हों को ऑप्शन है जिन्हों को नहीं ऑप्शन उन्हें कोई जाना चाहता है ਜਾਂ ਜਿਹੜਾ ਜਿੱਥੇ ਬੈਠਾ ਉਹ ਹੈ ਜਿਹੜਾ ਕੋਈ ਬਚਤ ਰੱਖ ਸਕਦਾ ਹੈ ਵੀ ਭਾਈ ਨਾ ਨਾ ਉਹ ਬਚਤ ਰੱਖੋ ਕਿਉਂਕਿ
टब्बर का जी है मसलन मापे ही ने अपने बजुर्ग ने वह जाना चाहते ने पंजाब नूं पंजाब बिना जी नहीं लगता उन्हां दा पंजाब रहना चाहते ने पर उत्थे गया दे कोई एह जी बीमारी हो गई ते धी पुत इत्थे ने की करोगे तुसी किवें पहुंचोगे उत्थे किवें सांभोगे उन्हां नूं गए पिछले साल देखिया सी किहड़ा हाल होया सी अपने फसे हुए जिहड़े हर साल दी तरह चलो जद तक पता नहीं सी नवंबर दसंबर च 19 च गए हुए सी 20 दे विच मुड़ना सी मार्च अप्रैल च उन्हां ने फस गया काम ते की कुछ नहीं आपां इत्थे फ्लाइट लई कीता तुसी देखिया आपां किन्ने किड्डे किड्डे वड्डे रिस्क लै मिलियन ऑफ डॉलर दे भाईचारे दे लई ते फस गए तुरन वाले चार लक्कों फड़न वाले चार ही सवेर तो लैके आथण तक वह फ्लाइटा आ गई फ्लाइटा ना चले जाण वह फ्लाइटा उत्थों किवें आ जाणगियां वह सरकारां लियाऊगी उन्हां दे फ्लाइटां नाल रौला नहीं सी उहदा साडे नाल रौला सी भी जिहड़े ये अगे होए ने यह नहीं आउंदे ने ज्यों सवेर तो लैके आथण तक रात तक ना ब्याह मोगे झड़ाट जोगे के ना दवानी देनी ना फ्लाइट किसने आउणा हां हां यह फ्लाइट थोड़े कोठे ते उतरनी सी फ्लाइट वो आउंदी चढ़न वाले आउंदे थोड़ा की जांदा है जे सुनिया पुछया होवे विरोधियों का तो कुछ नहीं सी जाना जे जिम्मेवारी असीं लैके अपने तौर पर लै रहे सी किड्डा वड्डा रिस्क नहीं 5-10 बंदियां दा कोई अभी नवी राह च हो जावे जिहड़ा कोई प्राइवेट कंपनी सी जिहदे जिहदे तों तुसीं परां करके लिमिटेड कंपनी परां हो जांदे ते सू करन बिंद ची चंगा करदे करदे जे माड़ा हो जावे तां माड़ा हो जांदा उहदे च इक बहुत वड्डा सुनेहा भी है बई कई कई कदे भी वितों बाहर पंगा नहीं लैना चाहिए पर हर एक की अपनी अपनी जिहड़ा काम करन दा प्यो है वह जे उहनूं कोई दुख लगता है हर एक ने जिहड़े जिहड़े दुख ते हसदे है कुछ उह ने जिहड़े दुख दे लई भजदे आ वी ना यार ये क्यों हो गया सरकारां दी जिम्मेवारी पिछले साल भी सी ते उहदे ते किन्नी राजनीति होई है फिर अपनी फ्लाइट्स ते एम पीआं दे टब्बर गए हुए हो कहिंदे लियाओ पासपोर्ट पिंड फड़ायाओ ट्रैवल एजेंट बन के वोटां करनियां पक्कियां ते जिहड़े जिहड़े टब्बर आउणगे लिखाओ किन्नियां वोटां है आ कुछ होया पर फिर भी जिन्होंने हक सच लई काम किया वह अपने ते खुश ने जिन्हें राजनीति की वह अपने ते खुश ने अपना अपना कर्म है 12:59 हो अगे भी चलना डॉ गुरबख्श सिंह जी लाइन नंबर 3 सत श्रीकाल गल साहब जी सत श्रीकाल बाकी साहब साहब इस वेले हालात तो यह हुए भी जनता ना जिदा कह लो भी लुकण का जिहड़ा लक बनिया आ एक पासे का रोज ही नवा भूत खड़ा करके उहदा नवा नां रख दिंदे जी हुण आ गया ते ओह आ गया दूसरे पासे दो ठग रल गए जिन्हां नूं मतलब जदों उहनां नूं लोड़ तां उदों भी है नहीं सी सरकारां ने साडे मिलियनज ऑफ मिलियनज डालर जिहड़ा टैक्स पेयर का दिता उह ते हुण एयर कनेडा ते एयर इंडिया ने दोवां ने रल के तीजे नूं आपां लागे नहीं आउण देणा किसे नूं 1200 तो टिकट सीधी चक के 4000 की कर देनी कोई गैस की प्राइस नहीं बधी कोई होर नहीं ये जी लुटिया है ये बारे मैं ये गल कहूंगा कि सानू सारे लोगों नू सुचेत हो के आप जेडे अपने अपने हल्के के घोड़े उत्ते ऑटवा भेजे है ना इन्होंने गज पाईए रस्ता भी ये जी लुटिया ये बारे तो दसो सानू जाके होर तो जरा नहीं अपने हथ बंद पर कम से कम यह रौला तो पाईए नहीं तो एक एट होर रख दी है कि जिन्ना क आप सही चलोंगे इन्हों ने उन्ना दिते तो घट सके हम साडे हड्डा चो ज्यादा कढ़ने ये क्योंकि कई बार बजुर्गों या जिन्हों रीली लोड़ है जान की पर उन्हों का खून क्यों चूस रहा है किन्ने किन्ने थाई उन्होंने जरा टेस्ट होना जीवन जेडे ट्रकर हम अमेरिका नु जाने जे वो चार दिन उत्थे वध रहणगे वो जो टेस्ट आदा उन्हों का टाइम आुट्टी है हरेक पासे लुट्ट से हुए हुए सानू इन चीजा के खिलाफ आवाज जरूर चकनी चाहिए थैंक यू वेरी मच धन्यवाद जी टिकट एयर कनेडा की एयर इंडिया की 3300 तो 3900 डालर की मिल रही है जी 3700 तो 3800 उसके बाद जी प्रीमियम इकोनमी है वह मिलती है एयर कनेडा की 4600-4700 3400 तो इकोनमी 4600-4700 की वही 53-5400 तक जाती है बिजनेस क्लास एयर कनेडा की है दूजी एयर इंडिया वाले 500-700 तो कटने पर देखो तुम 12-1400 की चीज क्योंकि होर फ्लाइट चल नहीं रही डायरैक्ट फ्लाइट चल रही ने 12-1400 डालर वाला टिकट 3400-3500 डालर की मिल रही
ਹੁਣ ਜਿਨ੍ਹਾਂ ਨੇ ਲਈਆਂ ਹੋਈਆਂ ਨੇ ਤੇ ਉਹ ਹੁਣ ਵਿੱਚ ਵਿਚਾਲੇ ਨੇ ਵੀ ਜਾਈਏ ਜਾਂ ਨਾ ਜਾਈਏ ਉਹ ਕੱਖ ਨੀ ਮਿਲਣਾ। ਵੈਸੇ ਤਾਂ ਗਏ ਤੁਸੀਂ ਆਪਣੇ ਕ੍ਰੈਡਿਟ ਕਾਰਡ ਵਾਲੇ ਨੂੰ ਕਹੋਗੇ ਵੀ ਇਹ ਮੇਰੇ ਨੀ ਹੈ, ਉਹ ਕਿਵੇਂ ਕਰੋਗੇ ਤੁਸੀਂ? ਨਹੀਂ ਕਹਿ ਸਕਦੇ, ਤੁਸੀਂ ਚੱਲ ਨੀ ਕਰ ਸਕਦੇ, ਤੁਸੀਂ ਲਈਆਂ ਹੋਈਆਂ ਟਿਕਟਾਂ ਤੇ ਕੀ ਰੌਲਾ ਪੈਣਾ ਬਈ ਆਹ ਲਾ ਫੜੋ ਵਾਊਚਰ। ਵਾਊਚਰ ਹੁਣ ਕਦ ਚੱਲਣਗੇ? ਉਹ ਵਾਊਚਰਾਂ ਚ ਕੀ ਮਿਲਣਾ ਜਿਹਨੂੰ ਜਿਹਨੇ ਕਾਰਡ ਤੋਂ 5 ਟਿਕਟਾਂ ਘਰ ਦੀਆਂ ਲੈਤੀਆਂ $20,000, ਉਹ ਤਾਂ 20,000 ਚ ਗਿਆ, ਉਹ ਕਿੱਥੋਂ ਪੂਰੇ ਹੋਣਗੇ? ਕਿਵੇਂ ਜਾ ਗਏ ਹੈ? ਭੁਪਿੰਦਰ ਸਿੰਘ ਜੀ ਲਾਈਨ ਨੰਬਰ 4। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਤਿ ਸ੍ਰੀ ਅਕਾਲ। ਹਾਂਜੀ, ਮੈਨੂੰ ਤਾਂ ਜੀ ਆਇਆ ਵੀ ਚਲੋ ਬਿਮਾਰੀ ਤਾਂ ਜਿਹੜੀ ਆ ਗਈ ਉਹ ਹੋ ਹੈਗੀ ਵੀ ਹੋ ਵੀ ਸਕਦੀ ਹੈ ਨਾ, ਆਪਾਂ ਉਹਦੇ ਤੇ ਕਿੰਤੂ ਪ੍ਰੰਤੂ ਨਹੀਂ ਕਰਦੇ। ਪਰ ਜਿਵੇਂ ਹੁਣ ਗੌਰਮੈਂਟ ਨੇ ਇਹ ਕਿਹਾ ਵੀ ਵੈਕਸੀਨ ਲਵਾਉਣੀ ਹੀ ਲਵਾਉਣੀ ਆ, ਕੋਈ ਤੁਹਾਡੇ ਕੋਲ ਚਾਰਾ ਨੀ ਹਨਾ। ਸਾਡੀ ਕੰਪਨੀ ਵਾਲਿਆਂ ਨੇ ਵੀ ਕਿਹਾ ਵੀ ਹੈਵ ਟੂ ਆਪਦਾ ਰੈਕਡ ਭਰੋ ਬਈ ਕਦੋਂ ਕਿਹੜੇ ਕਿਹੜੇ ਟੀਕੇ ਤੁਹਾਡੇ ਲੱਗੇ, ਉਹ ਵੀ ਅਸੀਂ ਭਰਤੇ। ਹੁਣ ਕੰਪਨੀਆਂ ਗਾਹ ਸਟੈਪ ਕੀ ਕਰ ਰਹੀਆਂ ਨੇ, ਸਾਡੇ ਵਾਲੀ ਕੰਪਨੀ ਨੇ ਆਲਰੇਡੀ ਨੈਕਸਟ ਮੰਥ 5 ਬੰਦੇ ਨੂੰ ਨੋਟਿਸ ਦਿੱਤਾ ਵੀ ਜਾਂ ਤਾਂ ਵੈਕਸੀਨ ਲਵਾ ਲਓ ਨਹੀਂ ਤਾਂ ਤੁਸੀਂ ਕੰਮ ਤੋਂ ਬਰਖਾਸਤ, ਸਸਪੈਂਡ, ਡਿਸਮਿਸ। ਮਤਲਬ ਹਜੇ ਵੀ ਲੋਕਾਂ ਨੇ ਲਵਾਈ ਨੀ ਵੈਕਸੀਨ, ਇਹਦਾ ਮਤਲਬ ਇਹ ਆ। ਸੋ ਬੇਸਿਕਲੀ ਗੌਰਮੈਂਟ ਜੋ ਮਰਜ਼ੀ ਕਹੀ ਜਾਵੇ, ਡਾਕਟਰ ਜੋ ਮਰਜ਼ੀ ਕਹੀ ਜਾਣ ਬਈ ਜੀ ਫਲਾਈਟਾਂ ਚ ਘੱਟ ਚੜੋ, ਇੱਧਰ ਘੱਟ ਚੜੋ ਜਾਂ ਉੱਧਰ ਵੱਧ ਜਾਓ ਜਾਂ ਇੱਧਰ ਘੱਟ ਜਾਓ, ਮੈਂ ਇਹ ਸਮਝਦਾ ਵੀ ਗੌਰਮੈਂਟ ਡਿਪਲੋਮੈਟਿਕ ਹੁੰਦੀ ਹੈ ਤੇ ਡਿਪਲੋਮੈਟਿਕ ਹੀ ਧਿਆਨ ਦੇਣੇ ਆ। ਪਰ ਰਾਈਟ ਨਾਓ ਮੈਂ ਇਹ ਸਮਝਦਾ ਵੀ ਜਿਨ੍ਹਾਂ ਨੇ ਵੈਕਸੀਨ ਲਵਾਈ ਆ ਤੇ ਜਿਨ੍ਹਾਂ ਨੇ ਵੈਕਸੀਨ ਨਹੀਂ ਲਵਾਈ ਕੋਈ ਡਿਫਰੈਂਸ ਨੀ ਹੈਗਾ ਉਹਨਾਂ ਚ। ਜੇ ਤੁਸੀਂ ਮੈਂ ਆਪਦੀ ਮਨ ਦੀ ਗੱਲ ਆਖਾਂ ਵੀ ਗੌਰਮੈਂਟ ਕਿਹੜੀ ਸਟੇਜ ਤੇ ਖੜੀ ਆ ਜਾਂ ਅਸੀਂ ਕਿਹੜੇ ਸਟੇਜ ਤੇ ਖੜੇ ਆ, ਸਿਰਫ ਇੱਕ ਧਮਕੀ ਆ ਵੀ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ। ਉਹ ਕੀ ਪਤਾ ਯੂਨੀਅਨ ਰਾਹੀਂ ਲੜ ਕੇ ਜਾਂ ਕਿਸੇ ਢੰਗ ਨਾਲ ਦੁਬਾਰੇ ਆ ਜਾਣ। ਪਰ ਤੁਸੀਂ ਵੈਕਸੀਨ ਵੀ ਲਵਾਤੀ, ਫਲਾਈਟਾਂ ਵੀ ਖੋਲਤੀਆਂ, ਹੁਣ ਤੁਸੀਂ ਕਹਿੰਦੇ ਨਾ ਜਾਓ, ਅਸੀਂ ਕੋਈ ਗੱਲ ਨੀ ਇਹ ਵੀ ਗੱਲ ਮੰਨ ਲਾਂਗੇ। ਪਰ ਬੇਸਿਕਲੀ ਤਾਂ ਗੌਰਮੈਂਟ ਕਿੱਥੇ ਖੜੀ ਆ, ਮੈਂ ਇਹ ਸੋਚਦਾ ਵੀ ਵੈਕਸੀਨ ਲਵਾਏ ਵਾਲਿਆਂ ਦੇ ਤੇ ਨਾ ਵੈਕਸੀਨ ਲਵਾਈ ਵਾਲੇ ਰਾਈਟ ਨਾਓ ਸੇਮ ਪਲੇਟਫਾਰਮ ਤੇ ਆ। ਧੰਨਵਾਦ। ਇਹ ਜਿਹੜਾ ਹੁਣ ਸਮਝ ਨੀ ਆਉਂਦੀ ਜੀ ਬਈ ਇਹ ਕਿਵੇਂ ਇਹ ਗੱਲ ਕਿਵੇਂ ਸੂਤ ਬੈਠੂ, ਖਰਾਬ ਹੋ ਗਈ ਗੱਲ, ਬਰਾਨ ਹੋ ਗਈ। ਬਜ਼ੁਰਗ ਨੇ ਉਹ ਕਹਿੰਦੇ ਅਸੀਂ ਇੱਥੇ ਜੇਲ੍ਹ ਚ ਬੈਠੇ ਹਾਂ, ਅਸੀਂ ਉੱਥੇ 5 ਮਹੀਨੇ ਜਾਣਾ ਤੇ ਜਵਾਕ ਹੈ ਜਿਹੜੇ ਉਹ ਦੁਖੀ ਨੇ, ਮਾਪੇ ਜਵਾਕਾਂ ਵੱਲ ਝਾਕਦੇ, ਜਵਾਕ ਮਾਪਿਆਂ ਵੱਲ ਝਾਕਦੇ ਆ ਤੇ ਕੀ ਕੀਤਾ ਜਾਵੇ? ਹੁਣ ਉੱਥੇ ਜਾ ਕੇ ਰਹੀ ਜਾਣ ਪਰ ਟੱਬਰ ਇੱਥੇ ਅਜੇ ਉੱਥੇ ਮਾਪੇ ਢਿੱਲੇ ਮੱਸੇ ਹੋ ਗਏ, ਜਾ ਕੇ ਬਣੂਗਾ ਕੀ? ਇੱਧਰੋਂ ਫਲਾਈਟਾਂ ਨਹੀਂ ਜਾਣੀਆਂ, ਉੱਧਰੋਂ ਉਹ ਪਏ ਨੇ, ਜਾਨ ਜਿਹੜੀ ਕੰਡਿਆਂ ਤੇ ਪੈ ਗਈ। ਔਰ ਇਹ ਬੜੀ ਦੁਚਿੱਤੀ ਦੇ ਵਿੱਚ ਨੇ, ਬਹੁਤ ਪਰਿਵਾਰ ਨੇ ਜਿਹਨਾਂ ਜਿਹੜੇ ਇਹ ਮੁਸ਼ਕਲ ਦੇ ਵਿੱਚੋਂ, ਬਹੁਤ ਨੇ ਜਿਹੜੇ ਮਾਪੇ ਨੇ ਉਹ ਕਹਿੰਦੇ ਨਾ ਭਾਈ ਸਾਡਾ ਉਰੇ ਆ ਸਾਰਾ ਕੁਛ, ਅਸੀਂ ਉੱਥੇ ਹੀ ਕਰਨਾ। ਇਹ ਵੀ ਇੱਕ ਸੋਚ। ਕਈ ਨੇ ਜਿਹੜੇ ਜਿਹਨਾਂ ਨੇ ਜੁੱਤੀ ਪੈਰ ਚ ਪਾਈ ਹੋਈ, ਉਹ ਕਹਿੰਦੇ ਇਸ ਤੇ ਜਹਾਜ਼ ਚੜ੍ਹਨਾ, ਹੁਣ ਸਾਡਾ ਸਰਦਾ ਹੈ ਨੀ ਉੱਥੇ ਜਾ ਕੇ ਥੰਮਣਾ, ਜਿਹੜਾ ਜਾ ਕੇ ਕੰਮ ਬਹੁਤ ਵਿਗੜ ਜਾਂਦੇ ਨੇ, ਪਿਛਲੇ ਘਰ ਬਾਰ ਦੇਖਣਾ, ਉਹੀ ਘਰ ਬਾਰ ਚੋਂ ਆਪਾਂ ਆਏ ਹਾਂ, ਘਰ ਬਾਰ ਨੀ ਡਿੱਗਦੇ। ਗੱਲ ਇਹ ਆ ਵੀ ਤੁਹਾਨੂੰ ਆਪਣੀ ਸਲਾਮਤੀ ਪਹਿਲਾਂ ਚਾਹੀਦੀ, ਪਹਿਲਾਂ ਸੁਰੱਖਿਅਤ ਰਹਿਣਾ ਚਾਹੀਦਾ, ਫੇਰ ਗੱਲ। ਹੁਣ ਤਿਆਰੀ ਤਾਂ ਸਾਰੇ ਕਰੀ ਬੈਠੇ ਆ ਆਪਾਂ ਤੇ ਦਿਨ ਸਾਰਿਆਂ ਦੇ ਤੀਆਂ ਵਾਂਗੂ ਲੰਘਦੇ ਵੀ ਗਏ ਤੇ ਗਏ, ਸ਼ੌਕ ਬਹੁਤ ਆ ਸਾਰਿਆਂ ਨੂੰ ਜਾਣ ਦਾ, ਰਹਿਣ ਨੂੰ ਜੀ ਕਿਹਦਾ ਕਰਦਾ? ਇੱਥੇ ਆਥਣੇ ਕਿਸੇ ਜਾਂ ਬੈਠੇ ਉਹਨੂੰ ਕਹਿੰਦਾ ਵੀ ਜੇ ਲਾਟਰੀ ਨਿਕਲੇ, ਉਹ ਕਹਿੰਦਾ ਨਿਕਲੇ ਤਾਂ ਸਹੀ, ਮੇਰੇ ਸਾਲੇ ਦੀ ਲਾਟਰੀ, ਕਹਿੰਦਾ ਫੇਰ ਕਹਿੰਦਾ ਫੇਰ ਬਸ ਸਮਾਨ ਬੰਨਣਾ ਇੱਥੇ ਦੇਸ਼ ਕਿਤੇ, ਸਿਟੀਜ਼ਨ ਕਿਤੇ, ਲਾਟਰੀ ਕਿਤੇ, ਉਹਦਾ ਪਿੰਡ ਜਾ ਕੇ ਸਾਹ ਲਓ, ਜਿਵੇਂ ਸੂਰ ਦੇ ਗੋਲੀ ਮਾਰੋ ਨਾ ਆ ਕੇ ਮਰਦਾ ਉੱਥੇ ਜਿੱਥੋਂ 12 ਬੋਲ ਚੱਲੀ ਹੋਵੇ, ਪਿੰਡ ਜਾਣਾ ਬਸ। ਹੁਣ ਇਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਹੈ ਨੀ, ਜੇ ਸਾਡਾ ਜ਼ਿਲ੍ਹਾ ਸੰਗਰੂਰ ਆ ਸਾਡਾ ਕੀ ਕਸੂਰ ਆ? ਅਸੀਂ ਤਾਂ ਜੰਮੇ ਉੱਥੋਂ ਆ ਤਾਂ ਸਾਡੀ ਉੱਥੇ ਹੀ ਜਾ ਕੇ ਗੱਲ ਬਣਦੀ ਹੈ। ਉੱਥੇ ਖਰਾਬ ਬਹੁਤ ਹੈ, ਸਭ ਕੁਛ ਹੈ, ਧੂੜ ਹੈ ਉੱਥੇ, ਬਿਮਾਰੀਆਂ ਨੇ ਉੱਥੇ, ਪਾਣੀ ਉੱਥੇ ਯੂਰੀਆ ਦਾ ਪਾਣੀ ਦੁੱਧ ਬਣਾਉਂਦੇ ਨੇ, ਸਭ ਕੁਛ ਆ ਉੱਥੇ, ਤੇ ਕੋਈ ਉੱਥੇ ਚੰਗੀ ਚੀਜ਼ ਨਹੀਂ।
पर फिर भी असी जन्मे पलिया साड़ी भोए जन्म भोए गल त्या गल निबड़ती है। चलो देखते हैं दिहाड़ी के नाल फर्क पैना अथनिकल ही हों शुरुआत है तुम देखो कल होर परसों होर चौथे होर दूजे देशों जिथे फ्लाइटा जा उन्होंने कह देना भी भाई साडे ना आयो कि औखे लोगों ने वीजे लाए ने लाइना च खड़ रात न 12 बजे बैठ मीह च बैठ महीने के 2 महीने के वीजे जेडे बसा मिले ने रुड़ रल जाने ने बस जिम्मे पहले 10 साल आले रुड़ गए बिछी गए तू कलगिया काले चम नोना कहना इतने कलगिया आले गए कपड़े का कोई भी जी छू छू वाली लाने वह भी नहीं लानी होंगी 9252985895420 जिन्या फ्रेगरेंस ने यह तुम जाने हो या थोड़ा शरीर गर्म होंदा है उस शरीर के तापमान के नाल ये चो बस अगरबत्ती जिमें अग लाई तो महक भी है इस तरह ही यह है जेडे फ्रेंच फ्रेगरेंस ने परफ्यूम्स ने या यूडी टॉयलेट्स ने जड़िया बंदिया दियां ते बहुत बार हुंदा है बंदिया तो बीबिया वाले परफ्यूम की स्मैल आउंदी है ख्याल रखने की बहुत जरूरत है अलग ने वह उन्होंने परफ्यूम मोस्टली लिखा हुंदा यूडी टॉयलेट जिहड़ी बंदिया की फ्रेगरेंस से लिखी हुंदी है घरे एक बीबी वाली पई शीशी उ कन्ना के कोल मार लिया कई तो ठीक नहीं है वह उन्होंने तुम उन्होंने एक शीशी मुकती नहीं 3 साल नहीं मुकती 100 ml की ले 100 ml वादा 50 ml लिया करो पुराना होके ताकत जी घट जाती अगर 50 ml बहुत है आ समय हूं आ दिनों लगते हैं पर लियो उ चेक करना जब चेक भी करना है वह थोड़ा जहा उ कागज पिया हों ला के चेक करना तो एक दो तो बाद थोड़ा फिर सूंघन शक्ति खत्म हो जाती है बारा नहीं है तो अपने लाने लिए नहीं होंगे थोड़ा जहा उ पेपर पाए होंगे ने उ थोड़ा जा मार के उन्होंने स्मैल करके जेड़ा बैठे स्पाइसी होंगे ज्यादा जेड़े जेड़े मर्दा दे कलोन्स ने वो ज्यादा वह स्पाइस बेसिकली जिहड़ियां लक्कड़ है या स्पाइस ने काली मिर्च है इना इना दिया बहुत स्पाइस वनीला है जिहड़ा इसदियां लई अलग ने थोड़े लई अलग है पर बहुत वधिया शौक है इहदे विच बड़ी चंगी शक्ति है तुहानू रवा करदी है तां सुंघदे तुहाडा तुसीं देखो इफोरिया जिहड़ा है जिहड़ा तुहाडी दिमाग नूं शांत करता नसा शांत करता एवें नहीं है एक अरब देशों के गफूर कहते ने जी उन्होंने खास है जी सब तो बड़ी गुगल अर्जी उन्होंने बाखूर बाखूर कहते उन्होंने सब तो बड़ी एक शौक है घर के गुगल अंगू धूफ है उपर सट लेंगे बाहर जो बैठ के बारबीक्यू करते हैं वह भी नहा के छेती किते गिले अंदर रखते हैं वाशरूम के गिले शरीर धूफ दे देंगे सारा दिन उन्होंने शरीर च महका बहुत महंगे उन्होंने इत्र ने जोड़े अरब देशों के इत्र ने 10-10 हज़ार $ का दे दो जोड़े तोले मिलते हैं मतलब कहर है बहुत महंगे लाते मतलब वो एक जगतार सिंह होनी कहते नौ भी सानू दस बहुत ने अपना अपना शौक है जी जेडे तुहानू अपने आप जेडे वधिया लगते हैं किसी नू दसूंगा मैं दसूंगा फिर वह लै आयो वधिया जेडे नौ ने मैं ये नहीं मैं कोई खास नहीं पर मैं दसूंगा किसी दिन फिर लैके आयो गल्लां दिल दी सांझे तुहानू कर लैणे ये नहीं भी तुहानू पता नहीं है सारयां नू तुहानू पता है पर थोड़ा लाउणा है घट लाउणा है मलना है बेसिकली तां वधिया जे तुसीं गूठे ते स्प्रे मार के गूठे दे नाल फिर गर्दन ते ला लिओ ते रब करना थोड़ा जिहा भी तुहाडे रच जिवे विचों कई कहिंदे टॉक्सिक आ शरीर च हुण किहड़ा टॉक्सिक तों बिना शरीर है गल कथे पंज जां सिटणे ने इत्थे अर्थ ने उह किहड़ा टॉक्सिक है नहीं पर इह आ वी तुहाडे शरीर दे विचों जिहड़ी उह ज्यों ज्यों गर्मी आवे ते महक आवे थोड़ा बीबिया वाला नहीं ला के आना बाहर बहुत बंदे ने आले दुआले दोस्त बीबिया वाला मार के परफ्यूम दे दो शीशियां कंधे ही रखे है ना इसका की फर्क है
604-430-6072 ਮਦਰ ਇੰਡੀਆ ਤੋ ਸਮਾਨ ਤੁਸੀਂ ਲੈ ਕੇ ਆਉਣਾ ਜਿਹੜਾ ਤੁਹਾਨੂੰ ਵਧੀਆ ਇੱਤਰ ਉਹਨਾਂ ਦਾ ਬਹੁਤ ਵਧੀਆ ਸ਼ਾਹੀ ਗੁਲਾਬ ਮੈਂ ਬਹੁਤ ਵਧੀਆ ਪਸੰਦ ਕਰਦਾ ਹੈ ਸੰਬਲ ਹੈ ਯਾਸਮੀਨ ਹੈ ਮੋਗਰਾ ਹੈ ਵਾਈਟ ਮਸਕ ਹੈ ਸ਼ਾਹੀ ਗੁਲਾਬ ਵਧੀਆ 604-430-6072 ਕੈਪਟਨ ਮੀਟ ਤੇ ਪੋਲਟਰੀ ਇਹ ਟ੍ਰੇਨਿੰਗ ਹੈ ਟ੍ਰੇਨਿੰਗ ਜਦ ਹੋ ਜਾਂਦੀ ਹੈ ਫਿਰ ਅਗਲਾ ਕਹਿੰਦਾ ਨਾ ਲਾਸ ਟਾਈਮ ਸਿਆਣੇ ਸੀ ਹੈ ਬਈ ਇਹਦਾ ਚੀਜ਼ਾਂ ਸਾਰੀਆਂ ਪਤਾ ਸੀ ਅਸੀਂ ਵੀ ਸਿੱਖੀਆਂ ਤੇ ਕਿਸੇ ਤੋਂ ਤੇ ਅਸੀਂ ਤੁਹਾਨੂੰ ਅਸੀਂ ਨੀ ਮੈਂ ਵੀ ਸਿੱਖੀਆਂ ਤੇ ਮੈਂ ਤੁਹਾਨੂੰ ਸੁਣਾਉਂਦਾ ਕਹਾਣੀਆਂ ਚ ਫਸਿਆ ਬੈਠਾ ਪਿੰਡ ਦੇ ਕਰੈਕਟਰਾਂ ਤੇ ਰਾਮ ਸਰੂਪ ਅਣਖੀ ਉਹਨਾਂ ਦੀਆਂ ਕਹਾਣੀਆਂ ਨੇ ਬਾਰਾਂ ਤਾਲੀ ਉਹਨਾਂ ਦੀ ਬਾਰਾਂ ਤਾਲੀ ਜਿਹੜੀ ਉਹਨਾਂ ਦੀ ਕਿਤਾਬ ਆ ਉਹਦੇ ਚ ਪਿੰਡ ਦੇ ਬੰਦਿਆਂ ਦੀਆਂ ਗੱਲਾਂ ਉਹਦੇ ਕੋਲ ਬਹੁਤ ਤੇ ਇੱਕ ਉਹਦੀ ਕਹਾਣੀ ਜਿਹੜੀ ਹੈ ਮੈਂ ਸੁਣਾਉਂਦਾ ਤੁਹਾਨੂੰ ਰਾਮ ਸਰੂਪ ਅਣਖੀ ਜੀ ਦੀ ਇਹ ਕਿਤਾਬ ਦੇ ਵਿੱਚੋਂ ਕਹਾਣੀਆਂ ਅਸਲ ਖਾਸੀਆਂ ਸੁਣਾਉਣ ਵਾਲੀਆਂ ਤੁਹਾਨੂੰ ਇਹਦੇ ਚ ਨਾ ਅਲੱਗ ਅਲੱਗ ਉਹ ਪਿੰਡ ਦੀਆਂ ਉਹਨਾਂ ਦੇ ਉਹਦੇ ਪਿੰਡ ਦੇ ਕਰੈਕਟਰ ਨੇ ਜੈਕੁਰ ਭੂਆ ਗੌਰਾਂ ਬਾਹਮਣੀ ਏਬੂ ਲੰਮਾ ਗਿੰਦਰ ਚਮਿਆਰ ਦਸੌਂਦੀ ਨੰਬਰਦਾਰ ਕੀਚਰ ਅਮਲੀ ਮਾਊਂ ਟਿੱਡਿਆਂ ਦੀ ਖੇਤੀ ਦਰੋਪਤੀ ਪ੍ਰਾਣ ਬੱਲੇ ਦੀ ਹੱਟ ਦੰਮਣ ਭਲਵਾਨ ਵੱਡੀ ਉਂਗਲ ਵਾਲੀ ਕੁੜੀ ਲੈ ਅੱਜ ਤੁਹਾਨੂੰ ਏਬੂ ਲੰਮਾ ਸੁਣਾਉਣਾ ਏਬੂ ਲੰਮਾ ਪਿੰਡ ਦਾ ਕਰੈਕਟਰ ਹੈ ਤੇ ਸੁਣਨ ਵਾਲੀ ਚੀਜ਼ ਹੈ ਪਿੰਡ ਦੇ ਪ੍ਰਾਇਮਰੀ ਸਕੂਲ ਚ ਪਹਿਲੀ ਤੋਂ ਚੌਥੀ ਜਮਾਤ ਤੱਕ ਇਕੱਠੇ ਪੜ੍ਹੇ ਉਹਨਾਂ ਦੇ ਅਖਬਾਰ ਦੇ ਦੋ ਮੁੰਡੇ ਸੀ ਬਾਕੀ ਮੁੰਡੇ ਦੂਜੇ ਅਖਬਾਰ ਦੇ ਸੀ 15 ਮੁੰਡਿਆਂ ਨੇ ਚੌਥੀ ਜਮਾਤ ਪਾਸ ਕੀਤੀ ਬਸ ਗੁਰਮੁਖੀ ਦੇ ਦੋ ਚਾਰ ਅੱਖਰ ਲਿਖਦੇ ਪੰਜ ਗ੍ਰੰਥੀ ਤੱਕ ਜਾਂਦੇ ਕਈ ਸਾਧਾਂ ਦੇ ਡੇਰੇ ਚ ਜਾ ਕੇ ਪੜ੍ਹਦੇ ਰੂਪ ਚੰਦ ਦਾ ਪਿਓ ਬੱਗਾ ਰਾਮ ਖੇਤੀ ਦਾ ਕੰਮ ਕਰਦਾ ਉਹਦੇ ਕੋਲ ਜ਼ਮੀਨ ਤਾਂ ਵਾਹਵਾ ਸੀ ਪਰ ਉਹ ਖੇਤੀ ਦੇ ਕੰਮ ਚ ਔਖਾ ਰਹਿੰਦਾ ਉਹ ਚਾਹੁੰਦਾ ਵੀ ਮੁੰਡਾ ਪੜ੍ਹ ਲਿਖੇ ਕਿਤੇ ਵੱਡੇ ਅਫਸਰ ਬਣੇ ਸਭ ਤੋਂ ਵੱਡਾ ਅਫਸਰ ਮਾਲ ਪਟਵਾਰੀ ਚਾਰ ਜਮਾਤਾਂ ਪੜ੍ਹਿਆ ਮੁੰਡਾ ਪਟਵਾਰੀ ਜਾ ਲੱਗ ਜਾਂਦਾ ਬੱਗੂ ਦੀ ਅੱਧੀ ਜ਼ਮੀਨ ਤਕੜੇ ਜੱਟਾਂ ਕੋਲ ਗਹਿਣੇ ਸੀ ਉਹਦਾ ਸੁਪਨਾ ਸੀ ਰੂਪ ਪਟਵਾਰੀ ਬਣ ਕੇ ਜੱਟਾਂ ਨੂੰ ਲੁੱਟ ਲੁੱਟ ਪੈਸਾ ਇਕੱਠਾ ਕਰੇ ਤੇ ਗਹਿਣੇ ਧਰੀ ਜ਼ਮੀਨ ਖੜਾ ਦੇ ਮੇਰੇ ਮੁੰਡਾ ਜਿਹੜਾ ਉਹ ਇਹ ਬਣੇ ਚਾਰ ਜਮਾਤਾਂ ਪਾਸ ਕਰਕੇ ਬਰਨਾਲੇ ਲਾ ਤਾ ਸਾਰੀ ਉੱਥੇ ਦੀ ਸਰਕਾਰੀ ਸਕੂਲ ਚ ਦਸਵੀਂ ਕਰ ਲਈ ਰੂਪ ਨੇ ਤੇ ਬਰਨਾਲੇ ਰਹਿੰਦਾ ਤੇ ਉੱਥੇ ਬੁੜਿਆਂ ਦੀ ਕੋਈ ਪੁਰਾਣੀ ਰਿਸ਼ਤੇਦਾਰੀ ਸੀ ਦਸਵੀਂ ਤੋਂ ਨਾ ਅੱਗੇ ਤੁਰ ਪਿਆ ਪਟਿਆਲੇ ਜਾ ਕੇ ਐਫ ਏ ਕਰ ਲਈ ਬਾਰਵੀਂ ਫਿਰ ਬੱਗੂ ਕਹਿੰਦਾ ਮੈਂ ਨੀ ਤੈਨੂੰ ਹੋਰ ਪੜ੍ਹਾ ਸਕਦਾ ਪਿੰਡ ਆ ਜਾ ਤੇ ਪੁਆਰੇ ਨਾਲ ਨੌਕਰੀ ਕਰਨਾ ਪਟਵਾਰੀ ਲੱਗ ਨੌਕਰੀ ਤਾਂ ਨੀ ਮਿਲੀ ਸਰਕਾਰ ਤੋਂ ਕਰਜ਼ਾ ਲੈ ਕੇ ਬੰਬੀ ਲਾਉਣ ਚ ਕਾਮਯਾਬ ਹੋ ਗਏ ਖੇਤੀ ਦਾ ਕੰਮ ਹੀ ਕਰਨ ਲੱਗਿਆ ਬੱਗੂ ਦੇ ਹਰਾਸ ਟੁੱਟ ਗਿਆ ਮੈਂ ਤੈਨੂੰ ਪੜ੍ਹਾਇਆ ਸੜਿਆ ਕਾਹਦੇ ਖਾਤਰਾ ਤੂੰ ਤਾਂ ਉਹੀ ਨਰਕ ਚ ਡਿੱਗ ਪਿਆ ਜਿੱਥੇ ਮੈਂ ਡਿੱਗਿਆ ਸੀ ਨਾਲ ਉਹਦਾ ਰੂਪ ਚੰਦ ਦਾ ਅਸਲ ਯਾਰ ਸੀ ਦੂਜੇ ਅਖਬਾਰ ਦਾ ਮੁੰਡਾ ਗੇਬੂ ਉਰਫ ਗੁਰਦੇਵ ਸਿੰਘ ਚਾਰ ਜਮਾਤਾਂ ਕਰਕੇ ਉਹ ਘਰੇ ਬਹਿ ਗਿਆ ਕੋਈ ਰਿਸ਼ਤੇਦਾਰ ਨੀ ਜਿਹੜਾ ਅੱਗੇ ਕਰਦਾ ਗੇਬੂ ਦੇ ਪਿਓ ਨੀ ਤਿੰਨ ਭਾਈ ਸਭ ਤੋਂ ਵੱਡਾ ਭਾਈ ਉਹਦਾ ਪੈਰ ਨਾਭੇ ਰਿਆਸਤ ਚ ਉੱਚਾ ਅਹਿਲਕਾਰ ਸੀ ਉਹਦੇ ਰਾਹ ਇੱਕ ਮੁੰਡਾ ਜਿਹੜਾ ਨਾਭੇ ਪੜਿਆ ਫਿਰ ਉੱਥੇ ਅੱਗੇ ਪੜ੍ਹ ਕਰਕੇ ਵੱਡੇ ਸ਼ਹਿਰ ਚਲੇ ਗਿਆ ਗੇਬੂ ਨੇ ਚੌਥੀ ਜਮਾਤ ਕੀਤੀ ਉਹਦਾ ਪਿਓ ਮਰ ਗਿਆ ਉਹਨਾਂ ਦਿਨਾਂ ਚ ਨਾਭੇ ਵਾਲਾ ਤਾਇਆ ਵੀ ਮਰ ਗਿਆ ਗੇਬੂ ਦੇ ਪਿਓ ਨੇ ਉਹਨੂੰ ਇਹਦੇ ਲਈ ਸਕੂਲ ਪੜ੍ਹ ਲੈ ਕੇ ਚੌਥੀ ਤੋਂ ਬਾਅਦ ਨਾਭੇ ਆਪਣੇ ਤਾਏ ਕੋਲ ਆ ਵੜੀ ਉੱਥੇ ਪੜ੍ਹੀ ਦਸਵੀਂ ਕਰਦੀ ਤਾਇਆ ਕਿਤੇ ਨੌਕਰੀ ਤੇ ਲਵਾ ਦੀ ਫਿਰ ਗੇਬੂ ਦਾ ਛੋਟਾ ਤਾਂ ਉਹਦੇ ਬਾਪ ਵਾਂਗੂ ਅਨਪੜ੍ਹ ਸੀ ਉਹਦੇ ਗਾਹ ਤਿੰਨ ਮੁੰਡੇ ਉਹ ਵੀ ਅਨਪੜ੍ਹ ਬਸ ਗੇਬੂ ਸੀ ਉਹਦੀ ਮਾਂ ਨੂੰ ਸਾਹ ਦੀ ਬਿਮਾਰੀ ਫਿਰ ਗੇਬੂ ਨੂੰ ਸਾਹ ਰਹਿਣ ਲੱਗਿਆ ਖੇਤੀ ਦਾ ਕੰਮ ਤਾਂ ਹੁੰਦਾ ਨਾ ਜ਼ਮੀਨ ਵੀ ਥੋੜੀ ਘਰੇ ਵਿਹਲਾ ਰਹਿੰਦਾ ਜ਼ਮੀਨ ਜਿਹੜੀ ਉਹਦੇ ਹਿੱਸੇ ਥੋੜੀ ਘਣੀ ਆਉਂਦੀ ਉਹ ਤਾਏ ਦੇ ਮੁੰਡੇ ਬਹੁਤੇ ਬੀਜਦੇ ਗੇਬੂ ਦੀ ਮਾਂ ਨੂੰ ਫਸਲ ਦਾ ਅੱਧਾ ਹਿੱਸਾ ਦਿੰਦੇ ਗੇਬੂ ਦੀ ਮਾਂ ਦਾ ਕੋਈ ਲੰਮਾ ਚੌੜਾ ਖਾਂਦੀ ਮਾਂ ਪੁੱਤ ਦੇ ਖਾਣ ਪੀਣ ਦਾ ਜਿਹੜਾ ਜੁਗਾੜ ਸੀ ਗੇਬੂ ਲੰਮਾ ਤੇ ਪੁਰਤਾ ਪਜਾਮਾ ਪਾਉਂਦਾ ਖੁੱਲੀ ਮੀਂਹ ਮੂਰੀ ਦਾ ਪਜਾਮਾ ਗਿੱਟਿਆਂ ਤੋਂ ਉੱਚਾ ਝੱਗਾ ਵੀ ਥੋੜਾ ਜਿਹਾ ਉੱਚਾ ਹੁੰਦਾ ਪਰਨਾ ਡੱਬੀਦਾਰ ਬੰਨਦਾ ਦਾੜੀ ਬਾਹਲੀ ਪ੍ਰਭਾਵ ਵਾਲੀ ਨੀ ਸੀ ਮੂੰਹ ਤੇ ਜਿਵੇਂ ਕੋਈ ਅੰਗੂਠਾ ਲਾ ਕੇ ਚੋਰੀ ਦਾ ਗਵਾਹ ਜਿਵੇਂ ਝੂਠੇ ਦਾ ਗਵਾਹ ਹੋਵੇ ਨਾ ਅੰਗੂਠਾ ਲਾ ਕੇ ਭੱਜਾ ਵੇ ਇੰਨੀ ਕੁ ਦਾੜੀ ਸੀ ਤਿੱਖਾ ਮੂੰਹ ਸੀ ਤੇ ਤਿੱਖਾ ਹੀ ਨੱਕ ਸੀ ਅੱਖਾਂ ਬਾਹਲੀਆਂ ਬੜੀਆਂ ਨੀ ਸੀ ਨਾ ਛੋਟੀਆਂ ਸੀ ਪਰ ਕਾਲੀਆਂ ਸੀ ਸਰੀਰ ਬਾਂਹ ਸੜਕਾ ਸਿੱਧਾ
ਕਿਤੇ ਕਿਤੇ ਸਾਹ ਲੈਂਦਾ ਔਖਾ ਤਾਂ ਉਹਨੂੰ ਕਹਿੰਦੇ ਇਹਨੂੰ ਵੀ ਦਮੇ ਦੀ ਸ਼ਿਕਾਇਤ ਹੈ, ਇਹਦੀ ਮਾਂ ਗੁਪਰਾ ਰਿਹਾ ਕਰੋ ਇਹਦੇ ਤੋਂ ਨਾਲ ਦੇ ਮੁੰਡੇ ਕਹਿੰਦਾ ਨਹੀਂ ਮੈਨੂੰ ਨੀ ਹੈਗਾ ਦਵਾ, ਬੇਬੇ ਵਾਲਾ ਦਵਾ ਹੋਰ ਹੈ, ਮੈਨੂੰ ਤਾਂ ਮੈਨੂੰ ਤਾਂ ਕਈ ਵਾਰ ਸਾਹ ਉਖੜ ਜਾਂਦਾ, ਉਹ ਆਹੀ ਹੁੰਦਾ ਦਵਾ, ਹੋਰ ਕਿਹੜਾ ਸਾਹ ਉਖੜ ਜਾਂਦਾ ਤੇਰਾ, ਨਾਲ ਦੇ ਕਹਿੰਦੇ। ਰੂਪਚੰਦ ਪਟਿਆਲੇ ਬਾਰਾਂ ਜਮਾਤ ਕਰਕੇ ਜਦ ਆ ਗਿਆ ਖੇਤੀ ਦਾ ਕੰਮ ਕਰਨ ਲੱਗ ਗਿਆ, ਗੇਬੂ ਦੇ ਨਾਭੇ ਵਾਲੇ ਤਾਏ ਜੀ ਦਾ ਲੜਕਾ ਵਕੀਲ ਕਰ ਬਣ ਕੇ ਬਰਨਾਲੇ ਆ ਵਸੇ, ਪਿੰਡ ਵਾਲੇ ਦੂਜੇ ਤਾਏ ਦਾ ਛੋਟਾ ਮੁੰਡਾ ਵਿਆਹ ਗਿਆ, ਦੂਜੇ ਦੋ ਮੁੰਡੇ ਉਹਦੇ ਚੁੱਲ੍ਹੇ ਤੇ ਹੀ ਸੀ, ਇੱਕ ਵਿਆਹ ਗਿਆ ਦੂਜਾ ਖੰਡ ਹੈ, ਵਕੀਲ ਨੇ ਆਪਣੇ ਹਿੱਸੇ ਜ਼ਮੀਨ ਚਾਚੇ ਦੇ ਵਿਆਹ ਮੁੰਡੇ ਨੂੰ ਸੰਭਾਲ ਰੱਖੀ, ਉਹਦਾ ਹਿੱਸਾ ਠੇਕਾ ਨੀ ਕਹਿੰਦਾ ਕਹਿੰਦਾ ਮੇਰੇ ਕੋਲ ਬਹੁਤ ਪੈਸਾ, ਵਕੀਲ ਮੁੰਡਾ ਕਦੇ ਕਦੇ ਪਿੰਡ ਗੇੜਾ ਮਾਰਦਾ ਜ਼ਮੀਨ ਕਰਕੇ, ਪਿੰਡ ਚ ਉਹ ਮਾਣ ਬਹੁਤ, ਗੇਬੂ ਵੀ ਕਹਿੰਦਾ ਉਹ ਵਕੀਲ ਆਇਆ ਵਿਆ ਸਾਡਾ ਬਰਨਾਲੇ ਵਾਲਾ, ਜੇ ਤੁਰੇ ਜਾਂਦੇ ਨੇ ਉਹ ਗੇਬੂ ਆ ਜਾ, ਉਹ ਨਹੀਂ ਵਕੀਲ ਆਇਆ ਵਿਆ ਸਾਡਾ ਉਹਦੇ ਨਾਲ ਬਹਿਣਾ ਅੱਜ, ਸੌ ਗੱਲਬਾਤ ਚੱਲਦੀ ਹੈ ਵਕੀਲੀ ਦੀ ਉਹਦੇ ਕੋਲੋਂ, ਪਿੰਡ ਚ ਐ ਗੱਲ ਹੋਣ ਲੱਗ ਵੀ ਵਕੀਲ ਦਾ ਵਕੀਲੀ ਦਾ ਖਾਸਾ ਗੇਬੂ ਨੂੰ ਪਤਾ, ਤੁਰੇ ਜਾਂਦੇ ਕੋਈ ਬੰਦਾ ਹੈ ਪੁੱਛਦਾ, ਅੱਛਾ ਉਹ ਜਿਹੜੀ ਰਜਿਸਟਰੀ ਹੁੰਦੀ ਹੈ ਗੇਬੂ ਉਹਦਾ ਇੰਤਕਾਲ ਹੁੰਦਾ ਹੈ ਉਹ ਕਿਵੇਂ ਹੁੰਦਾ, ਉਹ ਦੱਸਾਂਗੇ ਆਥਣੇ ਧਾਨਸ ਕਰੀ ਕੋਈ, ਐ ਕਿਵੇਂ ਦੱਸਦੀ ਤੈਨੂੰ, ਐ ਕਿਤੇ ਵਕੀਲੀ ਕਿਤੇ ਥੋੜੀ ਬਹੁਤੀ ਔਖੀ ਹੁੰਦੀ ਆ, ਅੱਖਾਂ ਅੰਨੀਆਂ ਹੋ ਗਿਆ ਭਾਈ ਸਾਹਿਬ ਵਕੀਲੀ ਕਰਦੇ ਗੇਬੂ ਤੁਰਿਆ ਜਾਂਦਾ ਕਹਿੰਦਾ। ਅੱਛਾ ਪਿੰਡ ਆ ਗਏ, ਵਕੀਲ ਵਜੋਂ ਉਹ ਖਾਸੇ ਪਿੰਡ ਦੇ ਕੇਸ ਲੜਦਾ, ਰੂਪਚੰਦ ਦਾ ਆਪਣਾ ਵੀ ਵਿਆਹ ਹੋ ਗਿਆ, ਉਹਦੀ ਬਹੂ ਕੋਲ ਕਾਕਾ ਸੀ, ਬਹੂ ਨਿਰਾਸ਼ ਸੀ ਤੇ ਉਹਦੇ ਮਾਪਿਆਂ ਨੇ ਤਾਂ ਬਾਰਾਂ ਜਮਾਤਾਂ ਦੇਖੀਆਂ, ਰੂਪ ਖੇਤੀ ਕਰਨ ਲੱਗ ਗਿਆ ਤੇ ਉਹਦੇ ਖੇਤ ਰੋਟੀ ਲੱਗ ਜਾਂਦੀ, ਰੂਪਚੰਦ ਪੈਸੇ ਟੱਕਰੇ ਥੋੜਿਆ ਰਹਿੰਦਾ, ਖੇਤ ਦੋ ਪੁਰਾਣੇ ਲੀਂਬੂਆਂ ਦੇ ਬੂਟੇ ਸੀ, ਇੱਕ ਵਾਰ ਲੀਂਬੂ ਵੇਚ ਕੇ ਆਇਆ ਤਾਂ ਕਿਤੇ ਜਾ ਕੇ ਡੀਜ਼ਲ ਦੀ ਢੋਈ ਮਿਲੀ, ਰੂਪ ਦਾ ਵੀ ਆਹੀ ਕੰਮ, ਗੇਬੂ ਨਾਲ ਫੇਰ ਲਿਹਾਜ਼ ਪੈ ਗਈ, ਦੇਖ ਲਾ ਦੋਨੇ ਪਹਿਲਾਂ ਛੋਟੇ ਹੁੰਦੇ ਇਕੱਠੇ ਸੀ, ਜਾਂ ਪੜ੍ਹ ਕੇ ਮੁੜਿਆ ਰੂਪ ਸਿਉ ਤੇ ਗੇਬੂ ਉੱਤੇ ਇਕੱਠੇ, ਦਾਰੂ ਪੀਣੀ ਦੀ ਲਿਹਾਜ਼ ਸੀ ਦੋਨਾਂ, ਦੋਨੋਂ ਨੂੰ ਆਥਣ ਵੇਲੇ ਪੱਗੂ ਪੱਗੂ ਦੀ ਲੋੜ ਹੁੰਦੀ, ਰੂਪਚੰਦ ਥੱਕਿਆ ਆਉਂਦਾ ਖੇਤੋਂ, ਗੇਬੂ ਦੇਖ ਲਾ ਦਮੇ ਦਾ ਸਾਹ ਪਲਟਦਾ, ਦਾਰੂ ਪੀ ਕੇ ਉਹਨੂੰ ਨੀਂਦ ਆਉਂਦੀ, ਉਹ ਘਰ ਦੀ ਕੱਢੀ ਦਾਰੂ ਪੀਂਦੀ, ਪਿੰਡ ਚ ਕਈ ਬੰਦੇ ਘਰ ਦੀ ਦਾਰੂ ਕੱਢਣ ਤੇ ਵੇਚਣ ਦਾ ਧੰਦਾ ਕਰਦੇ ਤੇ ਬਹੁਤ ਹੀ ਵਧੀਆ ਵਿਕਦੀ ਜਿਹਦੀ ਖਰੀ ਹੁੰਦੀ, ਰੂਪ ਤੇ ਗੇਬੂ ਨੂੰ ਸਾਰੇ ਅੱਡਿਆਂ ਦਾ ਪਤਾ, ਨਿਤ ਆਥਣੇ ਦੋ ਦੋ ਰੁਪਈਏ ਪਾਉਂਦੇ, ਇੱਕ ਵਧੀਆ ਵਧੀਆ ਚਾਰ ਰੁਪਈਏ ਦਾ ਦੋ ਅੰਡੇ ਲਿਆਉਂਦੇ, ਉਹ ਆਥਣ ਵਧੀਆ ਲੰਘਦਾ, ਆਂਡੇ ਉਹ ਦਿਨੇ ਹੀ ਲੈ ਆਉਂਦੇ, ਜਿੱਦਣ ਗੇਬੂ ਦੇ ਘਰ ਬਣੀ ਹੁੰਦੀ ਗੇਬੂ ਦੀ ਮਾਂ ਆਲੂ ਪਾ ਕੇ ਆਂਡਿਆਂ ਦੀ ਤਰੀ ਵਾਲੀ ਦਾਲ ਬਣਾ ਦਿੰਦੀ, ਸਬਜ਼ੀ ਬਣਾਉਂਦੀ, ਤਰੀ ਖਾਸ ਹੀ ਰੱਖਦੀ, ਉਹਦਾ ਵੀ ਸਰ ਜਾਂਦਾ, ਬਾਅਦ ਚ ਗੇਬੂ ਤੇ ਉਹਦੀ ਮਾਂ ਆਂਡਿਆਂ ਦੀ ਸਰਦੀਆਂ ਰੋਟੀ ਵੀ ਖਾਂਦੇ, ਰੂਪ ਇੱਕ ਦੋ ਪੇਕ ਲਾ ਕੇ ਇੱਕ ਅੱਧਾ ਆਂਡਾ ਖਾ ਕੇ ਤੁਰ ਜਾਂਦਾ, ਮਾਂ ਵੀ ਸੌਂਦੀ। ਦੂਜਾ ਅੱਡਾ ਸੀ ਗੇਬੂ ਦਾ ਬੋਹੜ ਦਾ ਘਰ, ਬੋਹੜ ਜਿਉਂਦਾ ਸੀ, ਉਹਨੇ ਬੁੜਾ ਹੋ ਗਿਆ ਪਰ ਦਾਰੂ ਪੀਂਦਾ, ਉਹ ਜਾਂਦੇ ਤਾਂ ਉਹ ਖੁਸ਼ ਨਾ, ਆ ਗਏ ਆ ਗਏ, ਆ ਜਾਓ ਆ ਜਾਓ ਆ ਜਾਓ, ਮੈਂ ਵੀ ਕਿਹਾ ਕਈ ਦਿਨ ਹੋ ਗਏ ਗੁਰਦੇਵ ਸਿੰਘ ਨੇ ਤੇ ਰੂਪ ਸਿੰਘ ਨੇ ਗੇੜਾ ਹੀ ਨੀ ਮਾਰਿਆ, ਬਸ ਬਸ ਚਾਚਾ ਬਈ ਚਾਚਾ ਐਤਕੀ ਉਧਰੇ ਕਈ ਦਿਨ ਲੱਗ ਗਏ, ਆਜੋ ਆਜੋ ਬੈਠੋ ਬੈਠੋ ਮੱਲਾ ਆਜੋ। ਰੂਪ ਦਾ ਪਿਓ ਬੱਗੂ ਬੋਹੜ ਦਾ ਮਿੱਤਰ ਸੀ, ਪਹਿਲਾਂ ਬਾਪੂ ਜਿਹੜਾ ਆੜੀ ਸੀ ਤੇ ਬਹੁਤ ਸਵਾਗਤ ਕਰਦਾ, ਵਧੀਆ ਸਟੇਟ ਸੈਕਟਰੀ ਦੇ ਵਾਂਗੂ ਵਧੀਆ ਸ਼ਬਦ ਬੋਲਦਾ ਜ਼ਿਆਦਾ, ਤੇ ਰੂਪ ਦਾ ਪਿਓ ਤੇ ਬੱਗੂ ਬੋਹੜ ਦਾ ਮਿੱਤਰ ਸੀ, ਫਿਰ ਗਾਹ ਭਤੀਜੇ ਲਾ ਲਏ, ਬੱਗੂ ਸ਼ਰਾਬ ਨੀ ਸੀ ਪੀਂਦਾ ਨਾ ਹੀ ਉਹ ਕੋਈ ਉਹਨੂੰ ਹੋਰ ਮਾੜੀ ਮੋਟੀ ਕਿਸੇ ਦੀ ਗੱਲ ਸੁਣੀ, ਪਰ ਗੱਲਾਂ ਸੁਣਦਾ ਚਸਕਾ ਦੀ ਮੁਟਕੜੀ ਜੇ ਮਾਰ ਕੇ ਬੈਠ ਕੇ ਉਹ ਬੋਹੜ ਨੂੰ ਸੁਣੀ ਜਾਂਦਾ, ਬੋਹੜ ਕੋਲ ਬਦਮਾਸ਼ ਬੰਦੇ ਵੀ ਆਉਂਦੇ ਤੇ ਉਹ ਬੰਦੇ ਵੀ ਆਉਂਦੇ ਜਿਹੜੇ ਔਰਤਾਂ ਦਾ ਵਪਾਰ ਕਦੇ ਕਦੇ ਮੁਲਦੀ, ਤੀਵੀਂ ਕੋਈ ਬੋਹੜ ਦੇ ਅੱਡੇ ਤੇ ਰਾਤ ਕੱਟ ਜਾਂਦੀ, ਉਦਣ ਦਾਰੂ ਪਿਆਲਾ ਪੂਰਾ ਖੜਦਾ ਮੀਟ ਚੜਦਾ ਚੁੱਲ੍ਹੇ ਤੇ, ਇੱਕ ਦਿਨ ਕੱਢੀ ਕਢਾਈ ਕਿਤੇ ਗਾਹਾਂ ਵੇਚਣ ਨੂੰ ਤੀਵੀਂ ਬੰਦੇ ਲਿਆ ਕੇ ਛੱਡ ਕੇ ਤੇ ਬੋਹੜ ਬੰਦਿਆਂ ਦੇ ਨਾਲ ਕਿਧਰੇ ਚਲੇ ਗਿਆ, ਸਿਆਲਾ ਦੇ ਦਿਨ ਸੀ, ਤੀਵੀਂ ਕੋਲ ਉਹ ਬੱਗੂ ਨੂੰ ਉਹਦੀ ਰਾਖੀ ਲਈ ਛੱਡ ਗਈ, ਤੇ ਜਦ ਬੱਗੂ ਤਾਂ ਸ਼ਰਾਬ ਨੀ ਪੀਂਦਾ, ਉਹਨੂੰ ਐ ਹੋ ਗਿਆ ਵੀ ਡਰਾ ਵੀ ਕਿਤੇ ਭੱਜ ਨਾ ਜਾ, ਤਾਂ ਆਥਣੇ ਆਏ ਬੋਹੜ, ਉਹਨਾਂ ਨੇ ਜਦ ਅੰਦਰੋਂ ਕੁੰਡਾ ਖੋਲਿਆ ਤਾਂ ਥੰਮਦੇ ਦੇ ਨਾਲ ਬਾਹਰਲੀ ਤੀਵੀਂ ਬੱਗੂ ਨੇ ਬੰਨੀ ਹੋਈ, ਉਹ ਕਹਿੰਦਾ ਤੂੰ ਆਹ ਕੀ ਕੀਤਾ, ਬੰਬਣ ਆਣਾ ਕੀ ਪੁੱਠਾ ਕੰਮ ਕੀਤਾ, ਇਹ ਤਾਂ ਚਾਚਾ ਇਹ ਭੱਜ ਭੱਜ ਜਾਂਦੀ ਸੀ, ਮੈਂ ਕਿਹਾ ਤੁਹਾਡੀ ਮਾਨਤ ਹੈ ਕਿਤੇ ਸਵੇਰੇ ਮੇਰੀ ਡਾਂਗ ਫੇਰੋ, ਮੈਂ ਤਾਂ ਬੰਨ ਕੇ ਰੱਖ ਲਈ,
ताड़ियां मार के हलन लग गए बोर्ड की तरीफ करे देखा फिर यह आ साडा बग्गा राम यही जमा नशा भाई ये होंदया थोन किसी चीज का डर वो बुढ़ा सी रोटी वो आप बनाऊंगा चुल्हा बाल के हौली हौली जड़िया रोटियां भी आप जड़ा वो ला लगा। अच्छा बगू राम का पुत देखला रूप राम जब घरे आदा गेबू हों होंगे तो पुतों के तरीके से पर बोर्ड उन्होंने मुंडे वाली गल सब्जी भी रिंदा बोर्ड हौली हौली दो चार रोटियां भी लाता शौक ना रोटियां बना कि वो ततीरी बन बन के ना रोटी गोल दे आले दुआले एन चमचे गल का घ्यो हले चलिया नहीं उस समय पंजाब च देसी घ्यो वरतन आले दुआले गेबू ते रूप रूप फट्टी ते बहदा गेबू पैर भर बहदा गेबू दे जिहड़े दोने गोडे कन्ना दे बराबर आ जाण कट्ठा होया है बैठा हुंदा है वो तेरा मूह सिर किधर आवे बोर्ड कई बार उन्होंने चाचा चाचा तू यार बरा ना कर यार रूप के गेबू नहीं आते वह पानी धानी के नाल दाल सब्जी आदि कौलियां भी उन्होंने दिता ना बनी दे कहना हूं सब्जी बना दें तुम बैठो तो सही हूं दो गठे बढ़ के हूं पतीले सट लेने अच्छा हूं खड़े पैर केड़ी बनावेगा सब्जी और खर्चा तू सब्जियां बनाने कित कुछ लैन जाना गठे पे ने आलू पे ने आह जड़िया बाहर दिया बड़िया पे यह पा देनिया ने बिच सोयाबीन दिया बड़िया बाहर दिया बड़िया घट दारू पीता सौ खादा थोड़ी रह गई पणपा होर जे घट बात रह गई तेरी होर ले आना घरे दारू बेआम पैया तुम पेख लाओ मला तेरे बापू ना खड़ा बहुत त्यो रहा तेरे नाल भी मेरा त्यो आ हूं दूजी पीढ़ी च वरतद मला आप असल जो गल करता करता फिर प्यो की गल कर देख ला सारा सब खा पी लेना रूप मास मच्छी देख ला सब वरतना तू बगू देख ला धरना नहीं सी मूह ती दारू तो मास नू देखता नक ते कपड़ा तेरा बापू चाड़ हुंदा सब जुगी बंदा है बई ओ तीजा अड्डा गेबू उन्हां दा सी गौरां दा घर रूप की मां ईसरी ते गौरां दा गोत इक्को सी ते इहदे लई शुरू तो रूप गौरां नू मासी कहिंदा मासी घा के खुश नहीं लाचड़ के गल्लां करदी आ जा भाणजे आ जा पुत्त आ जाओ गुरदेव सिंह भी नाल है आ जा गुरदेव तू भी आ जा गुरदेव गेबू जा कोई गुरदेव कहना बल्ले बल्ले उन्होंने गल है जब जगे किसे पास कोई आमदन रहेगी एक हिस्से की जमान जमीन का दाना फक्का सी बस वो सारा दिन बैठ के पिया रहा दिमाग चुनिया सोचा बहुत चल दया प्राण च सोचने वाले टेंपू पा लीए चार पहिया वाला पाइए कि तीन पहिया वाला पाइए टेंपू ते किन्ने बंदे लद हो गए भी भी इतों जो तपे न जाइए तो पांच तीन तीन रुपये रेला हो गए सठ सठ डीजल हो गया टेंपू कहू कि ना भी टेंपू वाली गल ठीक है दूजी वाला टेंपू पाइए चार पहिया वाला हां दूजी वाला पाने देखला आह अपना पिंड हो गया तपा हो गया आ इधर उठे खड़क सिंह हो गया आ पिंड हो गए तो किन्ने दस तो बारह धूड़ हो जा करे बरनाले तक जाते किन्ने ये भी फायदा है नहीं दस दे अंदर बैठ के बैठा ही ताजमहल बना ढा दिन दो घुटा कोई दारू पवा पला जाता तो उन्होंने रोटी सुआ लगती नींद आ जाती जिधर दारू ना मिलती वह गाला करता अद्धी रात मर गया कोई साला अज आया ही नहीं वो नाले चाचा तू टेंपू पाना टेंपू का पावे अज आवे तो सही सूई तो तोरी नहीं सारा कोई पला के जाए तो टेंपू पावा रूप से गेबू आथन वेले जा जगे के घर जाते गौरा रोटी पकाने जगा गौरा का पुत सी अंदर सा रूप कहना मासी मत्था टेकना जी महाराज भाई ठीक है तेरी मां का की हाल है गौरा पुछती मां ने की होर जी बजी है मासी दो गिलास ही नचड़िया कहना गौरा पता हों पीने आए ने दो गिलास से पानी की गर्मी का गेबू पर ही रहता इधर ना आता क्योंकि मासी नाल उहदी उह सत श्रीकाल दूरों बुलांदा मत्था टेकदा कई बार दादी कहिंदा बंबरां करके दादी मत्था टेकदा रूप मासी कहिंदा दो दो पेग शिर शिरी लाउंदे तीजे पेग नूं गेबू आखदा इउं कर ओए इक पेग मासी नूं भी दे आपणी नूं नाले कोई दाल टप्पा जिहड़ा हैगा उह लै खोली गलास च खासी पा के रूप कुल्ले कोल जांदा मासी आ फड़ी केरा पीणी हुंदी सी गौरां नूं भी साह दी तकलीफ सी
ਰਾਜ ਖਾਣ ਤੋਂ ਪਹਿਲਾਂ ਗਾਣਾ ਕਰ ਬੇ ਟੱਟ ਪੈਣੇ ਆ ਦਾਦੇ ਮੰਗਾਉਣੇ ਆ ਇਹ ਕੀ ਆ ਵੇ ਨਾਲੇ ਉਹ ਕਹਿੰਦੀ ਨਾਲੇ ਝੱਟ ਗਲਾਸ ਫੜ ਕੇ ਚੁੱਲ੍ਹੇ ਦੀ ਵੱਟ ਨਾਲ ਰੱਖ ਲੈਣ ਇੱਕ ਕੌਲੀ ਚ ਦਾਲ ਦਿੰਦੇ ਕੜਛੀਆਂ ਪਾਉਂਦੀ ਦੋ ਚਿਮਚੇ ਰੱਖਦੀ ਦੇਸੀ ਘਿਓ ਪਾਉਂਦੀ ਅੰਦਰ ਜਾਂਦਾ ਹੋਇਆ ਇੱਕ ਵਾਧੂ ਗਲਾਸ ਵੀ ਮਾਸੀ ਤੋਂ ਫੜ ਜਾਂਦਾ ਤੀਜਾ ਪੈਗ ਲਾਉਣ ਵੇਲੇ ਪੈਗ ਬੈਠ ਚ ਬੈਠੇ ਜੱਗੇ ਨੂੰ ਵੀ ਦੇ ਆਉਂਦੇ ਖਾਸਾ ਗਲ ਗਲ ਖਾਸਾ ਕਰਕੇ ਮਾਸੀ ਦੇ ਘਰ ਜਾਣ ਵੇਲੇ ਵਧੀਆ ਤੋਂ ਵੱਧ ਦਾਰੂ ਲੈ ਕੇ ਤੀਜੇ ਪੈਗ ਨੂੰ ਬੋਤਲ ਖਾਲੀ ਹੁੰਦੀ ਮਾਸੀ ਨੂੰ ਸਤਿ ਸ੍ਰੀ ਚੰਗਾ ਵਰਸੀ ਸਤਿ ਸ੍ਰੀ ਅਕਾਲ ਘਰ ਨੂੰ ਆ ਜਾਂਦੇ ਗੇਬੂ ਹੋਣੀ ਖੁਸ਼ ਉਹਦੀ ਅਗਵਾ ਚ ਗੁਰਦੇਵ ਨਾਲ ਉਹਦੇ ਦੋ ਮੁੰਡੇ ਸੀ ਦੋਵਾਂ ਨੂੰ ਗੇਬੂ ਆਖ ਕੇ ਇੱਕ ਗੇਬੂ ਮਧਰੇ ਕੱਦ ਦਾ ਸੀ ਉਹਨੂੰ ਗੇਬੂ ਮਧਰਾ ਕਹਿੰਦੇ ਇਹ ਗੇਬੂ ਕੱਦ ਦਾ ਲੰਮਾ ਸਰੀਰ ਦਾ ਪਤਲਾ ਸੁੱਕਿਆ ਤਾਂਬਰ ਇਹਨੂੰ ਗੇਬੂ ਲੰਮਾ ਗੇਬੂ ਲੰਮਾ ਪਿੰਡ ਚ ਮਸ਼ਹੂਰ ਸੀ ਗੇਬੂ ਮਧਰੇ ਦੀ ਪਿੰਡ ਚ ਕੋਈ ਬਾਹਰੀ ਗੱਲ ਨਹੀਂ ਸੀ ਅਨਪੜ੍ਹ ਸੀ ਮੇਰਾ ਜੱਟ ਜੱਟ ਗੇਬੂ ਲੰਬੇ ਦੀਆਂ ਖਾਸੀਆਂ ਗੱਲਾਂ ਸੀ ਚਾਰ ਜਮਾਤਾਂ ਪੜਿਆ ਹੋਇਆ ਫੇਰ ਉਹਨੂੰ ਆਇਆ ਸੀ ਫਿਰ ਸਾਡਾ ਤਾਏ ਦਾ ਪੁੱਤ ਵਕੀਲ ਆ ਤੁਰੇ ਜਾਂਦੇ ਉਹਨੂੰ ਜਾਂ ਪਿੰਡ ਦੀ ਕੋਈ ਵਕਾਲਤ ਦੀ ਗੱਲ ਕਰਦੇ ਬਰਾਲੇ ਜਾਣਾ ਪਊ ਭਾਈ ਸਾਹਿਬ ਵਕੀਲਾਂ ਵਾਲੀਆਂ ਗੱਲਾਂ ਐ ਤੁਹਾਨੂੰ ਸੁਣਾ ਦਈਏ ਸਾਡਾ ਕੰਮ ਕਿਵੇਂ ਚੱਲੂ ਉੱਥੇ ਖੋਖੇ ਦਾ ਬਹੁਤ ਖਰਚਾ ਹੈ ਸਾਡੇ ਬੰਦੇ ਦਾ ਉਹਨੂੰ ਜਾਣਾ ਪਊ ਬਰਨਾਲੇ ਉੱਥੇ ਦਊਗਾ ਤੁਹਾਨੂੰ ਮੈਂ ਤਾਂ ਉੱਪਰ ਉੱਪਰ ਵਾਲੀਆਂ ਗੱਲਾਂ ਗੇਬੂ ਤੈਨੂੰ ਵਕੀਲੀ ਦਾ ਪਤਾ ਮੈਨੂੰ ਪਤਾ ਨੀ ਸਾਡੇ ਟੱਬਰ ਚੋਂ ਆ ਭਾਈ ਆ ਸਾਡਾ ਐਵੇ ਭਾਈ ਹੈ ਸਾਡਾ ਉਹ ਵਕੀਲ ਇੱਥੇ ਗਰਚ ਦੇ ਕੇ ਕਿਸੇ ਜੱਟ ਦੀ ਅਸੀਂ ਲੱਤ ਲਾ ਦਈਏ ਤਾਂ ਵੀ ਵਕੀਲ ਅੰਦਰੋਂ ਮੈਨੂੰ ਕਢਾ ਦੂ ਗੇਬੂ ਕਈ ਵਾਰ ਵੱਧ ਕਰ ਜਾਂਦਾ ਗੱਲ ਜੱਟ ਇਕੱਠੇ ਹੁੰਦੇ ਕਹਿੰਦੇ ਕਮਾਲ ਆ ਯਾਰ ਉਹਨਾਂ ਦਿਨਾਂ ਚ ਤੇਜ ਨਾਂ ਦਾ ਇੱਕ ਉਰਦੂ ਅਖਬਾਰ ਪਿੰਡ ਚ ਆਉਂਦਾ ਅਖਬਾਰ ਇਹ ਪਿੰਡ ਦਾ ਸਰਦਾਰ ਨਿੱਤ ਕਿਸੇ ਨਾ ਕਿਸੇ ਹੱਥੋਂ ਬਰਨਾਲਿਓ ਮੰਗਾਉਂਦਾ ਸਰਦਾਰ ਦੇ ਘਰੋਂ ਗੇਬੂ ਲੰਮਾ ਅਖਬਾਰ ਹੱਥ ਨੇ ਚੱਕ ਕੇ ਲਿਆਉਂਦਾ ਬਾਸੀ ਫੇਰ ਪਹਿਲਾਂ ਗੁਣ ਗੁਣ ਕਰਕੇ ਗੇਬੂ ਪੜ੍ਹਦਾ ਜਵਾਹਰ ਲਾਲ ਨਹਿਰੂ ਨੇ ਕੀ ਕਿਹਾ ਸੱਚਰ ਨੇ ਕੀ ਕਿਹਾ ਗੋਪੀ ਚੰਦ ਭਾਰਗਵ ਨੇ ਕੀ ਕਿਹਾ ਫਿਰ ਉਹ ਸੁਣਾਉਂਦਾ ਤੇ ਲੋਕਾਂ ਨੂੰ ਲੱਥਾ ਕਰਕੇ ਨੇੜੇ ਕਰਦਾ ਲੋਕ ਗੱਲ ਸੁਣਦੇ ਲੋਕ ਕੰਨ ਨੇੜੇ ਕਰਕੇ ਦੇਵੀ ਨਗਰ ਕੋਈ ਜਿਹੜਾ ਵਿੱਚੇ ਬੋਲਦਾ ਇੱਕ ਆਜ਼ਾਦੀ ਦੇ ਦੁਨੀਆ ਮਰਵਾ ਕੇ ਰੱਖਤੀ ਮੇਰਿਆਂ ਸਾਲਿਆਂ ਦੇ ਦੋਨੇ ਪਾਸੇ ਬੰਦਾ ਤਾਂ ਕਈ ਸੈ ਮਰ ਗਿਆ ਹੋਊ ਗੇਬੂ ਕਹਿੰਦਾ ਕਈ ਸੈ ਨੀ ਲੱਖਾਂ ਹੀ ਬੰਦਾ ਮਰ ਗਿਆ ਤੈਨੂੰ ਪਤਾ ਇੱਧਰੋਂ ਰਸੂਲ ਹੋਣੀ ਕਿੰਨੇ ਔਖੇ ਗਏ ਨੇ ਆਪਣੇ ਪਿੰਡੋਂ ਉਧਰੋਂ ਆਪਣੇ ਪਿੰਡ ਵਾਲਿਆਂ ਨੂੰ ਜਿਹੜੀ ਭੋਏ ਸੀ ਉਧਰੋਂ ਇੱਧਰ ਨੀ ਮਿਲੀ ਇਹ ਤਾਂ ਗਾਲ ਤੇ ਜਨਾਹ ਤੇ ਨਹਿਰੂ ਦਾ ਭੱਠਾ ਬਹਿ ਜਾਵੇ ਕਈ ਕਹਿੰਦੇ ਕਈਆਂ ਨੂੰ ਪਤਾ ਨਾ ਹੁੰਦਾ ਵੀ ਜਿਹੜਾ ਪਾਕਿਸਤਾਨ ਵਾਲਾ ਉਹਨੂੰ ਜਨਾਹ ਉਹ ਜਨਾਹ ਜ਼ਰੂਰ ਆ ਜਿਹੜਾ ਕਹਿਣਾ ਤੂੰ ਇਹ ਕੀ ਆ ਜਨਾਹ ਉਹ ਇੱਧਰ ਜਿਵੇਂ ਨਹਿਰੂ ਹੈ ਉਧਰਲੇ ਬੰਨੇ ਜਨਾਹ ਹੈ ਉਹ ਇੱਕ ਪਿੰਡ ਆਪਣੇ ਨਹਿਰੂ ਵੀ ਹੈ ਜੀ ਉਹ ਨਹਿਰੂ ਤੇ ਇਹ ਨਹਿਰੂ ਦਾ ਕੀ ਉਹਦਾ ਜੜਾ ਨਹਿਰੂ ਹੈ ਉਹ ਛੜਾ ਹੈ ਉਹ ਤਾਂ ਉਹ ਨਹਿਰੂ ਹੈ ਇਹ ਨਹਿਰੂ ਹੈ ਹਾਂ ਫਰਕ ਗੇਬੂ ਲੰਮਾ ਸਭ ਤੋਂ ਪੜ੍ਹਿਆ ਲਿਖਿਆ ਉਹਨਾਂ ਦਿਨਾਂ ਚ ਪਿੰਡ ਦਾ ਬੰਦਾ ਸੀ ਅਖਬਾਰ ਤਾਂ ਰੂਪਚੰਦ ਵੀ ਪੜ੍ਹਦਾ ਉਹਨਾਂ ਦਿਨ ਚ ਡਾਕ ਸਿਲਸਿਲਾ ਸ਼ੁਰੂ ਹੋ ਗਿਆ ਤੱਪੇ ਮੰਡੀ ਤੋਂ ਨਿੱਤ ਡਾਕ ਦਾ ਥੈਲਾ ਆਉਂਦਾ ਤੇ ਰੂਪ ਤਾਂ ਸਗੋਂ ਅੰਗਰੇਜ਼ੀ ਦਾ ਅਖਬਾਰ ਦਾ ਟ੍ਰਿਬਿਊਨ ਵੀ ਮੰਗਾਉਂਦਾ ਅਖਬਾਰ ਚ ਗੱਲਾਂ ਚੱਲਦੀਆਂ ਖੜੇ ਬਾਹਰਲੀ ਅੰਗਰੇਜ਼ੀ ਬਹੁਤ ਵੱਢਦਾ ਰੂਪ ਦੇਖ ਲਾ ਗੇਬੂ ਉਹਦਾ ਯਾਰ ਆ ਇਹ ਉਰਦੂ ਨੂੰ ਪੈਂਦਾ ਬਹੁਤ ਗੱਲਾਂ ਕਰਦਾ ਇਹਦੇ ਅਖਬਾਰ ਪੜ੍ਹ ਕੇ ਸੁਣਾਉਣ ਦੀ ਝੰਡੀ ਗੇਬੂ ਕੋਲ ਬਾਹਲੀ ਸੀ ਤਰਜਮਾ ਬਹੁਤ ਕਰ ਰੂਪ ਚੰਦ ਦੇ ਨਾ ਘਰ ਮੁਰਗਾ ਨਾ ਮੀਟ ਨਾ ਸ਼ਰਾਬ ਪੀਤੇ ਸੀ ਬਾਹਮਣਾਂ ਦਾ ਪੱਕਾ ਸਨਾਤਨੀ ਘਰ ਸੀ ਪੰਡਿਤ ਬੱਗਾ ਰਾਮਾ ਦੇ ਸੰਸਕਾਰਾਂ ਦਾ ਪੂਰਾ ਦਬਦਬਾ ਸੀ ਰੂਪ ਬਾਹਰੋਂ ਖਾ ਪੀ ਕੇ ਘਰੇ ਆਉਂ ਇੱਕ ਦਿਨ ਗੇਬੂ ਨੇ ਸਲਾਹ ਬਣਾਈ ਕਹਿੰਦਾ ਮੁਰਗਾ ਲੈਣੀ ਅੱਧੇ ਪੈਸੇ ਪਾ ਕੇ ਮਜ਼ਬੀਓਂ ਵਿਹੜੇ ਮੁਰਗਾ ਲੈ ਗਏ ਹੁਣ ਮਸਲਾ ਇਹ ਸੀ ਵੀ ਵੱਢਿਆ ਕਿੱਥੇ ਜਾਵੇ ਬਰਨਾਲਾ ਮਾਨਸਾ ਸੜਕ ਚੱਲ ਪਈ ਸੀ ਕੋਈ ਕੋਈ ਬੱਸ ਚੱਲਦੀ ਪਿੰਡ ਦੇ ਬੱਸ ਦੇ ਅੱਡੇ ਨਾਲੇ ਘਿੱਟਾਂ ਦਾ ਭੱਠਾ ਡੱਜ ਕਹਿੰਦਾ ਇਉਂ ਕਰੋ ਭੱਠੇ ਚ ਵੜੀਏ ਭੱਠੇ ਚ ਦਿੰਦਿਆਂ ਗੇੜਾ ਇਹਨੂੰ ਸਾਲੇ ਨੂੰ ਇਹਨੂੰ ਦੇਖਦੇ ਆ ਬਲਕਿ ਆਖੇ ਅੱਜ ਉਹ ਭੱਠੇ ਦੇ ਖਾਲੀ ਅਜਾਰ ਚ ਭਾਂਡੇ ਜਿਹੜਾ ਭਾਂਡਾ ਕਹਿੰਦੇ ਜਿਹਦੇ ਚ ਇੱਟਾਂ ਆਵੇ ਹੁੰਦੇ ਨੂੰ ਭਾਂਡਾ ਕਹਿੰਦੇ ਜੰਗਲ ਪਾਣੀ ਲੋਕ ਬਹਿ ਜਾਂਦੇ ਉੱਥੋਂ ਕਦੇ ਕੋਈ ਮਾੜਾ ਕੰਮ ਵੀ ਹੋ ਜਾਂਦਾ ਮਰਦਨਾ ਵਾਸਤੇ ਗੌੜਾ ਨਾਂ ਦਾ ਮੁੰਡਾ ਨਾਟ ਲਾ ਲਿਆ ਉਹਨੂੰ ਉਮੀਦ ਸੀ ਗੌੜਾ ਦਾ ਮੁੰਦਰੀ ਮੁਰਗਾ ਵੱਢਣਾ ਜਾਂਦਾ ਉਹ ਮੁਰਗਾ ਬੀਟ ਕਰੇ ਘਰੇ ਗੌੜ ਘਰੇ ਮੁਰਗਾ ਬਹੁਤ ਬਣਾਉਂਦੇ ਨੇ ਮੁੰਦਰੀ ਨੂੰ ਲਿਆਓ ਤਾਂ ਮੁੰਦਰੀ ਦੱਸੂ ਕਿਵੇਂ ਮੁਰਗਾ ਵੱਢਣਾ ਉਹਨਾਂ ਕੋਲ ਤਾਤੀ ਸੀ ਕੱਖ ਕੱਢਣ ਲਈ ਖੁੰਡਾ ਜਿਹਾ ਚਾਕੂ ਚਾਕੂ ਗੇਬੂ ਘਰੋਂ ਲੁਕੋ ਕੇ ਲੈ ਗਿਆ ਉਹਨੇ ਆਪਣੇ ਜਾਣ ਵਿੱਚ ਚਾਕੂ ਨੂੰ ਖੂਹ ਦੀ ਮੌਨ ਤੇ ਘਸਾਕਸਾ ਬਹੁਤ ਤਿੱਖਾ ਕੀਤਾ ਮੁਰਗਾ ਢੰਗ ਨਾਲ ਫੜਿਆ ਨਹੀਂ ਸੀ ਜਾਂਦਾ ਮੁਰਗਾ ਢੁੱਲੀਆਂ ਮਾਰਦਾ ਤੇ ਉਹਨੂੰ ਆਇਆ ਸੀ ਵੀ ਗਰਦਨ ਵੱਡੀਆ ਸਾਹ ਚੜ ਗਿਆ ਦੋਨਾਂ ਨੂੰ ਰੂਪ ਮੁਰਗੇ ਨੂੰ ਘੁੱਟ ਕੇ ਫੜੇ ਗੇਬੂ ਗਰਦਨ ਤੇ ਦਾਤੀ ਫੇਰੇ ਦਾਤੀ ਜਿਵੇਂ ਬਾਲਾਂ ਉੱਤੇ ਨੀ ਕਿਸਰੀ ਜਾਵੇ ਅਸੀਂ ਰੂਪ ਦੇਵ ਨੂੰ ਕਹਾ ਤੂੰ ਫੜ ਕੇ ਰੱਖ ਮੁਰਗਾ ਯਾਰ ਮੈਨੂੰ ਫੜਾ ਦਾਤੀ ਮੁੰਦਰੀ ਖੜਾ ਖੜਾ ਉਹਨੂੰ ਹਦਾਇਤਾਂ ਨੇ ਓਏ ਐ ਨੀ ਕਰੋ ਤੂੰ ਇਹਦੀਆਂ ਲੱਤਾਂ ਫੜ ਤੂੰ ਇਹਦੇ ਮੁਰਗੇ ਦੇ
उपरले बने चाकू फेर मुजरी खड़ा कही चले जोर लग्या होया अखीर तिखे किते खुले डाकू की मतलब मुरगे की कदर बढ़ सात साल अवे बढ़ ली मुरगा गेबू के हत्था से मुरगा बढ़े तो मुरगा गर्दन बढ़े तो मुरगा छड़ मुरगा छान मार के हो गया टिकट बूसी होर दूजी होर पट्ठे चो बाहर उड़ गया तिने पिछे भजे पिछों बाज आ भी नाल गेबू नू सह चढ़ गया दमरा साल मुजरी दे पिछे पै गया और मैं थोड़ू कहा जी सवार के फड़को मेरा सड़ा बामना तय चया तय छे मुजरी दे पिछे पठे आले पासे मक्कियां कपाहां सी जाके गाह मुरगे की लाश मिली कदों का मरिया पिया पिंडा घर खाल च बह के छिलन लगे मुरगा छिलना कित्थे आउंदा सी गेबू दंद पचीड़ के मुरगे के खंभ पर दाती नालों दी लत्तां वड्डियां मुंदरी खड़ा देखी जावे हदायतां दे जगह मुरगा छिले ने मुंदरी नूं उच्चा बोल के गाल कर जा जा इत्थों सालिया की कराया ना को कीता जा वड्डी सारी गाल करे कुत्ता गौड़ा गेबू थप्पड़ मुंदरी बड़बड़ करदा चले गया करो गेबू दे घर लैके रूप दे गेबू ने मुरगे नूं निक्का निक्का कर लिया गेबू की मां ने खासा लसन पा के मसाला रगड़िया हथने पीक लाने वेले मुरगा बन गया मां भी जिम्मे भजी फिर दे मुरगा देख शरीर में गर्मी मिली रेशा क्योंकि गेबू की मां नू भी दमा सी पैग लाने से मुरगा खाते जी बोलते देख मेरा सड़ा किवें टपूसिया मार के किधर उड़ गया सी रूप गेबू मैं हैरान सी जल का सिर है नहीं सी मेरा सड़ा उड़िया पिंड वही कहते होंगे ने भाई मुरगे गर्दन फड़ के छड़ जे मुरगा उड़ के जिन्हां दे घर डिग पिया उन्हां दे घर काल आ जांदा गेबू ने जद इन्नी गल कही तां मूहरे बैठा रूप सिद्धा झाकण लगा छा ओ भाई उड़न नूं सिर दी कदे कदे लोड़ नहीं रही उड़ के जे डिगी पैणा सिर दी की लोड़ है पर तू गौर दी बड़ी छिद्दी पतली कीती भजा दा सारा वे रूप कहिणा और रा सड़ा ढाका ते मेरे ताए दे पुत वो वकील वो ढाका ते हथ दई खड़ा ना बढ़न ना छिमल छिलन बड़े जमा नहीं की मत कोई मेरे नहू सड़ा छिलना बढ़ना टुकना आप खाण सड़ा नाल बैठ गेबू ने तर्क पेश किया आखिर रोटी रूप चाहते उन्होंने घरे खा ली कहना मेरा खासा हो गया कितने मेरे कले खातर मुड़के चूल्हा बाल दुफरू बेबे इथे खा लेना मैं दो बुरकियां हाड़ हो गए सियाल हो गए आखिर दारू पीते कट्ठे रेंदे वो रूप क्यों यार आप नित मजमिया के वेड़े कुत्तिया तो लत्तां पड़ा रखना आप कोई तौड़ा ना पा के देखिए गेबू ने स्कीम की थी लौड़ा पा लें पर मैनू तो कंजरखाना आता नहीं किमें कर दिया तू समान दस कितों लिया वे रूप ने कहा समान नू की लै जाना मिट्टी के बठल च पंज गलियां करनी है हरीत खान बर्मे नाल कर दू एक बस बड़ी गली रबड़ पाउण बस समान हो गया रूप चंद मकान दियां दो सवातां विचों एक उन्हों की रहायत दूजी सवाद च तूड़ी सी गर्मिया के दिन सी मक्कियां कपाहां बीजिया नहीं सी हले कदे कदे काणियां कणियां पैंदियां रूप टब्बर जांदा सारा टब्बर कोठे ते बंदा अद्धी रात तो वधिया ठंड लग जिवें शिमला बीजदा गेबू ने छेती छेती पक्के तौड़े च गुड़ पाया कि कदा सक तौड़े नूं पानी नाल गलकसा करता दोनों ने तौड़ा चक के तूड़ी के सिखर जा धरिया बांस की पौड़ी ला के तौड़े ते चप्पण देता चप्पण ते कपड़ा दे के तूड़ी नाल सवार के लै हुण चार दिन इहदे च हथ मार दी गेबू ने कहा फिर यह पंद्रह दिन छेड़न की लोड़ फिर उठ खड़ू की उठू वे उठू गुड़ बिचों होर की उठू उठू तेरी हौली बोल हौली कंध ला के देख ली सूं सूं करू ऐ या तौड़ा आवाज देने लगा कट लांगे की कट लांगे वो कंजर दे बाबर दारू कट लांगे होर की कटना इहदे च भूत कटना की कर गेबू तू बहुत खराब आ जा और हुण तां तू मेरी गल मां बहुत भोली सी जिदन आथणे रिड़कने च तौड़ी दा दुध बनाउण लगी पुछण लगी क्यों वे मुंडिया आ इस वेले नीरे आले तू की करन जांदा ओ बेबे कहाड़ी गाच गई ओनू लभदा फिरदा रूप ने कहा तेरी कहाड़ी नित्ते गुआच जांदी है हां मां तू दुध पा मेनू बाटी च मां तू पा तां सही दुध जाना कित्थे आ हुण सीरी कन्नी ओनू इक गल आखणी है गल बदली तो रूप में सुख मिला अगले दिन देबू ते रूप फिक्र आ गए औड़ा साला उठा कि नहीं तू यो कर नहीं उठा नशाबर दा जा दुकान तो
ਉੱਠ ਕੇ ਤੌੜੇ ਛੱਡਦੇ ਹੱਥ ਫੇਰਦੀ ਫਿਰਦੇ ਕਿ ਦੋ ਦਿਨਾਂ ਚ ਖੋਰੂ ਪਾ ਦੂ ਮਹੀਨਾ ਲੰਘ ਗਿਆ ਤੌੜਾ ਉੱਠਿਆ ਨਾ ਗੇਬੂ ਨੇ ਨਵੀਂ ਖੋਜ ਪੇਸ਼ ਕੀਤੀ ਕਦੇ ਕਦੇ ਲਹਿਣ ਬੋਲਾ ਹੋ ਜਾਂਦਾ ਜਿਹੋ ਜਿਹਾ ਵੀ ਆਪਾਂ ਇਹਨੂੰ ਕੱਢੀਏ ਹੁਣ ਦੋ ਚਾਰ ਬੋਤਲਾਂ ਤਾਂ ਨਿਕਲਣਗੀਆਂ ਸਾਰਾ ਟੱਬਰ ਕੋਠੇ ਤੇ ਸੁੱਤਾ ਪਿਆ ਹਨੇਰਾ ਹੋ ਗਿਆ ਉਹਨੇ ਝਲਾਨੀ ਚ ਚੁੱਲ੍ਹਾ ਬਾਲ ਤੌੜੇ ਦਾ ਲਹਿਣ ਟੋਕਣੀ ਚ ਲਟਾ ਲਿਆ ਟੋਕਣੀ ਚ ਗਲੀਆਂ ਵਾਲੀ ਮਿੱਠੀ ਦਾ ਬੱਟਰ ਰੱਖ ਕੇ ਟੋਕਣੀ ਦੇ ਕੰਢਿਆਂ ਨੂੰ ਕਿੱਲਾ ਆਟਾ ਲਾ ਤਾ ਗਲੀਆਂ ਵਾਲੇ ਬੱਠਰ ਚ ਦੋ ਡੱਕੇ ਧਰ ਕੇ ਉੱਪਰ ਛੰਨਾ ਧਰਤਾ ਛੰਨੇ ਦੀ ਵਿਚੋਂ ਰਬੜ ਦੀ ਨਾਲੀ ਬੱਠਰ ਦੇ ਵਿੱਚ ਦੇ ਵੱਡੇ ਸਰਾਖ ਵਿੱਚ ਦੀ ਬਾਹਰ ਆਉਂਦੀ ਸੀ ਬਾਹਰ ਨਾਲੀ ਦਾ ਮੂੰਹ ਖਾਲੀ ਬੋਤਲ ਥੱਲੇ ਆਟਾ ਲੱਗਿਆ ਮਿੱਟੀ ਦੇ ਬੱਠਰ ਪਾਣੀ ਨਾਲ ਭਰਿਆ ਲੋਹੇ ਦਾ ਬੱਠਰ ਉੱਪਰ ਤੇ ਮੱਖੀ ਮੱਠੀ ਅੱਗ ਅੱਧੀ ਰਾਤ ਤੱਕ ਮੱਥਾ ਮਾਰ ਗਿਆ ਕੱਖ ਨਾ ਨਿਕਲਿਆ ਰੂਪ ਦੀ ਘਾਲੀ ਦੋ ਵਾਰ ਉਹਨੂੰ ਉੱਠ ਕੇ ਜੰਗਲ ਚ ਦੇਖ ਗਈ ਕੀ ਕਰਦਾ ਪਤਾ ਬੜੀ ਮੁਸ਼ਕਿਲ ਕੌੜੇ ਪਾਣੀ ਦੀ ਇੱਕ ਬੋਤਲ ਨਿਕਲੀ ਦੋ ਬੋਤਲਾਂ ਹੋਰ ਟੋਭੇ ਦੇ ਪਾਣੀ ਗੇਬੂ ਨੇ ਚੁੱਪ ਕੀਤਾ ਆਪਣੇ ਘਰ ਨੂੰ ਤੁਰ ਗਿਆ ਰੂਪ ਸਮਾਨ ਇਕੱਠਾ ਕਰਨ ਲੱਗੇ ਬੱਗੂ ਤੇ ਇਸਤਰੀ ਨੂੰ ਇਲਮ ਨਹੀਂ ਵੀ ਪਿਛਲੀ ਰਾਤ ਪੰਡਤਾਂ ਦੇ ਚੁੱਲ੍ਹੇ ਤੇ ਦਾਰੂ ਨਿਕਲ ਗਈ ਪਾਕਿਸਤਾਨ ਬਣ ਤੋਂ ਸੱਤ ਅੱਠ ਸਾਲ ਬਾਅਦ ਪੰਜਾਬ ਚ ਵੱਡੇ ਮੀਂਹ ਪਏ ਰੂਪ ਚੰਦ ਦੀ ਖੇਤੀ ਦਾ ਢਾਂਚਾ ਬਰਬਾਦ ਹੋ ਗਿਆ ਖੂਹ ਦੇ ਮਹਿਲ ਥੱਲੇ ਦੱਬ ਗਿਆ ਬੰਬੀ ਦਾ ਮਹਿਲ ਥੱਲੇ ਦੱਬ ਗਿਆ ਬੰਬੀ ਦਾ ਕੋਠਾ ਢਹਿ ਗਿਆ ਇੰਜਨ ਦੱਬਿਆ ਗਿਆ ਇੰਜਨ ਦੇ ਕਈ ਪੁਰਜੇ ਟੁੱਟ ਗਏ ਮੁੜ ਕੇ ਚੱਲਿਆ ਨਾ ਜਦ ਰਾਹ ਬਹੁਤ ਵੱਡਾ ਪਾਣੀ ਦੀਆਂ ਵੱਡੀਆਂ ਛੱਲਾਂ ਆ ਗਈਆਂ ਤਿੰਨ ਮਹੀਨੇ ਪਾਣੀ ਨਾ ਸੁੱਕੇ ਖੜੀਆਂ ਫਸਲਾਂ ਉੱਜੜ ਗਈਆਂ ਤੇ ਫੇਰ ਗੱਲ ਇਹ ਚੱਲੀ ਜੀਬੀਟੀ ਦੀ ਉਹਨੇ ਫੇਰ ਉਹ ਮਾਸਟਰ ਬਣ ਗਿਆ ਧਰਮਗੜ੍ਹ ਤੋਂ ਦਸ ਮਿੰਟ ਢਿੱਲ ਮਿਡਲ ਸਕੂਲ ਬਣ ਗਿਆ ਪੱਕੀ ਮਿੱਟੀ ਦੇ ਰਾਹ ਨਿੱਤ ਸਾਈਕਲ ਜਿਹੜਾ ਸਕੂਲ ਦਾ ਮਾਸਟਰ ਲਾ ਕੇ ਗੇਬੂ ਨਾਲੋਂ ਸੰਬੰਧ ਟੁੱਟ ਗਿਆ ਸਵੇਰੇ ਚਲੇ ਜਾਂਦਾ ਆਥਣੇ ਆਉਂਦਾ ਗੇਬੂ ਬਹੁਤ ਔਖਾ ਹੁੰਦਾ ਜਿਹੜਾ ਸਾਰਾ ਬਾਹਮਣ ਮਾਸਟਰ ਕਾਹਦਾ ਬਣਿਆ ਮਿਲਦਾ ਹੀ ਨੀ ਇੱਕ ਦਿਨ ਕੁਦਰਤੀ ਆਥਣੇ ਕੁਦਰਤੀ ਜੇ ਆਥਣੇ ਰੂਪ ਚੰਦ ਮਿਲ ਗਿਆ ਤੂੰ ਮਿਲਦਾ ਹੀ ਨੀ ਯਾਰ ਕਿੱਥੇ ਰਹਿਣਾ ਤੂੰ ਪਿੰਡੇ ਹੁੰਦਾ ਹੋਰ ਕਿੱਥੇ ਜਾਣਾ ਨਾ ਪਿੰਡ ਦਾ ਤੈਨੂੰ ਦੇਖਣ ਬਸ ਤਾਰਿਆਂ ਦੀ ਸ਼ਾਮੇ ਨਿਕਲ ਜਾਂਦਾ ਆਥਣੇ ਹਨੇਰਾ ਪਏ ਤੇ ਤਾਰੇ ਸ਼ਾਮੇ ਘਰ ਬਣਦਾ ਸ਼ੱਕ ਗੱਲ ਹੈ ਟਾਈਮ ਕੱਢ ਲਿਆ ਕਰ ਯਾਰ ਤੇਰੇ ਬਿਨਾਂ ਦਾ ਸਵਾਦ ਜਿਹਾ ਨੀ ਆਉਂਦਾ ਗੋਏ ਜਿਹੜਾ ਗੇਬੂ ਉਹਨੂੰ ਕਹਿੰਦਾ ਤੇ ਫੇਰ ਸਮਾਂ ਹੋਰ ਪੈ ਗਿਆ ਰੂਪ ਚੰਦ ਢਿੱਲਮੀ ਉਹ ਰਹਿਣ ਲੱਗ ਗਿਆ ਜਾ ਕੇ ਗੇਬੂ ਨਾਲ ਮੁਲਾਕਾਤ ਨਾ ਹੁੰਦੀ ਪਰ ਉਹਨੂੰ ਯਾਦ ਕਰਦਾ ਢਿੱਲਮੀ ਉਹਨੂੰ ਪੰਜ ਚਾਰ ਸਾਲ ਲੱਗ ਗਏ ਬੀ ਏ ਫੇਰ ਕਰ ਲਿਆ ਹੁਣ ਬੀ ਐਡ ਕਰਕੇ ਪੰਜਾਬੀ ਦੀ ਐਮ ਏ ਪ੍ਰਾਈਵੇਟ ਤੌਰ ਤੇ ਉਹਨੇ ਕਰ ਲਈ ਧਰਮਗੜ੍ਹ ਗਿਆ ਉਹਦੀ ਮਾਂ ਨੇ ਦੱਸਿਆ ਗੇਬੂ ਮਰ ਗਿਆ ਉਹ ਰੱਬਾ ਮੇਰਿਆ ਉਹ ਗੇਬੂ ਮਰ ਗਿਆ ਬਹੁਤ ਮਾੜੀ ਗੱਲ ਹੋਈ ਬੇਬੇ ਇਹ ਤਾਂ ਤੂੰ ਮੈਨੂੰ ਦੱਸਿਆ ਨੀ ਪਤਾ ਬਹੁਤ ਮਾੜੀ ਹੋ ਗਈ ਪਿੰਡਾ ਇੱਕ ਗੇਬੂ ਦਾ ਯਾਰ ਸੀ ਆਥਣੇ ਰੂਪ ਤੋਂ ਬਾਅਦ ਗੇਬੂ ਪਿੰਡੇ ਨਾਲ ਪੀਂਦਾ ਦਾਰੂ ਬਿਨਾਂ ਕਿੱਥੇ ਉਹਦਾ ਸਰਦਾ ਪਿੰਡੇ ਕੋਲ ਰੂਪ ਚਲੇ ਬਈ ਮਾਂ ਨੇ ਦੱਸਿਆ ਗੇਬੂ ਰਾਤ ਨੂੰ ਕੋਠੇ ਤੇ ਪਿਆ ਸੀ ਖੰਘ ਆਈ ਸੰਘ ਚ ਗੁਲ ਫਾੜ ਗਿਆ ਸਾਹ ਬੰਦ ਹੋ ਗਿਆ ਤੜਕੇ ਨੂੰ ਮੰਜੇ ਤੇ ਪਿਆ ਤੇ ਰੂਪ ਪਿੰਡੇ ਕੋਲ ਚਲੇ ਪਿੰਡੇ ਬਹੁਤ ਮਾੜੀ ਹੋਈ ਯਾਰ ਗੇਬੂ ਮਰ ਗਿਆ ਕਹਿੰਦੇ ਗੁਲ ਫਾੜ ਗਿਆ ਉਹ ਕਾਹਨੂੰ ਗੁਲ ਫਾੜਿਆ ਕੁਛ ਨੀ ਜੀ ਹੈ ਬੰਦ ਤੋਂ ਸੂਬੇਦਾਰ ਨੀ ਮੈਨੂੰ ਸਾਕ ਕਰਾਉਂਦੀ ਸੀ ਉਹ ਇੱਕ ਬਾਹਰਲੇ ਬੰਨਿਓ ਕਿਤੇ ਮੁੱਲ ਦੀ ਤੀਵੀਂ ਲੈ ਕੇ ਆਈ ਤੇ ਮੈਨੂੰ ਕਹਿੰਦੀ ਤੇਰਾ ਮੈਂ ਸਾਕ ਕਰਾਉਣੀ ਆ ਤੇ ਮੈਂ ਬੈਠਕ ਚ ਬੈਠਾ ਸੀ ਉਹਨੇ ਲਿਆ ਕੇ ਸ਼ਰਤੀ ਮੈਨੂੰ ਕਹਿੰਦੀ ਰਕਮ ਲਿਆ ਮੈਂ ਰਕਮ ਤਬੇ ਤੋਂ ਲੈ ਆਉਂਦੇ ਮੈਂ ਗੇਬੂ ਨੂੰ ਜਿੰਦੇ ਦੀ ਚਾਬੀ ਫੜਾ ਗਿਆ ਬਈ ਅੰਦਰ ਉੱਥੇ ਤੀਵੀ ਆ ਮੈਂ ਪੈਸੇ ਲੈ ਕੇ ਚੱਲਿਆ ਸੂਬੇਦਾਰ ਨੂੰ ਪੈਸੇ ਦੇਣੇ ਨੇ ਤੇ ਆਪਾਂ ਫਿਰ ਆਪਣਾ ਮੈਰਾ ਟੱਬਰ ਵਸਦਾ ਹੋਇਆ ਤੇ ਪਹਿਲਾਂ ਵੀ ਬੰਦਾ ਗੇਬੂ ਨੂੰ ਬੈਠਕ ਦੀ ਚਾਬੀ ਫੜਾ ਜਾਂਦਾ ਤੈਨੂੰ ਪਤਾ ਹੀ ਹੈ ਆਹੋ ਮੈਨੂੰ ਪਤਾ ਤੇਰੇ ਨਾਲ ਬਹੁਤ ਦਿਓ ਸੀ ਮੈਂ ਤਾਂ ਚੱਲ ਉੱਠ ਗਿਆ ਉਸ ਦਿਨ ਗੇਬੂ ਦੇ ਮਨ ਚ ਪਤਾ ਨੀ ਕੀ ਆਇਆ ਤੇ ਉਹਨੇ ਆ ਕੇ ਦੇਖ ਲਾ ਚਾਬੀ ਲਾਈ ਤੇ ਜਿੰਦਾ ਖੋਲ ਲਿਆ ਤੇ ਫੇਰ ਜਦੋਂ ਅੰਦਰ ਬੜਿਆ ਬੈਠਾ ਤਾਂ ਉਹ ਦੇਖ ਲਾ ਮੈਂ ਤਾਂ ਰਕਮ ਲੈਣ ਗਿਆ ਹੋਇਆ ਸੀ ਬਾਅਦ ਚ ਮੈਨੂੰ ਇਹ ਗੱਲ ਦਾ ਪਤਾ ਲੱਗਿਆ ਬਈ ਉਹ ਬੈਠੀ ਸੀ ਗੇਬੂ ਕੋਈ ਧੱਕਾ ਕਰਨ ਲੱਗਿਆ ਉਹਦੇ ਨਾਲ ਗੇਬੂ ਦਾ ਜੱਟ ਸੱਤ ਵਾਲਾ ਬੰਦਾ ਸੀ ਇਹ ਕਿਉਂ ਉਹਨੇ ਮਾੜੀ ਗੱਲ ਕੀਤੀ ਬਸ ਉਹ ਕਹਿੰਦੀ ਮੈਂ ਲੱਤਾਂ ਜੋੜ ਕੇ ਦੋਨੇ ਬਹੁਤ ਜ਼ੋਰ ਨਾਲ ਮਾਰੀਆਂ ਕਸੂਤੇ ਥਾਂ ਦੇ ਗੇਬੂ ਦੇ ਲੱਗੇ ਗੇਬੂ ਥਾਂ ਤੇ ਮਰ ਗਿਆ ਪੱਲਾ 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 ਕੀ ਗੱਲ ਹੋ ਗਈ ਗੇਬੂ ਨੇ ਇਹ ਕੀ ਕੀਤਾ ਬਸ ਆਹ ਗੱਲ ਹੋਈ ਫਿਰ ਤੈਂ ਕੋਠੇ ਵਾਲੀ ਗੱਲ ਗੁਲਫੇ ਵਾਲੀ ਕਿਵੇਂ ਕੀਤੀ ਵੀ ਉਹਦਾ ਸਾਹ ਆ ਗਿਆ ਉਹਦੀ ਬੇਬੇ ਨੂੰ ਦੱਸੀ ਗੱਲ ਆ
ਬੀਬੀ ਕਹਿੰਦੀ ਇਹ ਤਾਂ ਬਹੁਤ ਬਦਨਾਮੀ ਹੋ ਜੂ, ਤੂੰ ਐ ਕਰ ਮੱਲਾ ਰਾਤ ਨੂੰ ਜਾਂ ਟਿੱਕੀ ਰਾਤ ਆਪਣੀ ਬੈਠਕ ਤੋਂ ਚੱਕ ਕੇ ਉੱਠ ਜਾ ਪਾ। ਬਸ ਹੋਇਆ ਕੀ ਹੈ, ਬਸ ਆਹ ਗੱਲ ਹੋਈ, ਸੱਟ ਬਹੁਤ ਜੋੜਨ ਲੱਗੀ ਸੀ, ਬੀਬੂ ਮਰ ਗਿਆ ਹੈ ਵੀ ਕੱਖ ਨੀ ਸੀ, ਤੇਰੇ ਜਾਣ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਉਹਨੂੰ ਸਾਰਾ ਰੋਗ ਤੇ ਛਿਲਕਾਂ ਦਾ ਘੋੜਾ ਹੀ ਬਣਿਆ ਹੋਇਆ ਸੀ। ਬਹੁਤ ਮਾੜੀ ਹੋਈ ਗੱਲ, ਤੁਰਿਆ ਉੱਥੋਂ, ਮੈਨੂੰ ਐ ਲੱਗਿਆ ਜਿਵੇਂ ਪਿੰਡ ਦੇ ਵਿੱਚੋਂ ਲੰਬਾ ਗੇਪੂ ਹਾਕਾ ਮੈਨੂੰ ਮਾਰਦਾ ਵਾ, ਰੂਪ ਐ ਬਹੁਤ ਮਾੜੀ ਕੀਤੀ ਯਾਰ, ਤੂੰ ਮੈਨੂੰ ਛੱਡ ਕੇ ਚਲੇ ਗਿਆ। ਮੇਰੇ ਮਨ ਦੇ ਵਿੱਚ ਐ ਦਬਾਅ ਪਿਆ ਸੀ, ਕਹਿੰਦੀ ਗੇਪੂ ਪਿੱਛੇ ਮੇਰੇ ਲੰਬਾ ਭੱਜਿਆ ਹੀ ਆਉਂਦਾ। ਅਵਤਾਰ ਸਿੰਘ ਜੀ ਲਾਈਨ ਨੰਬਰ 3। ਸਤਿ ਅਕਾਲ ਜੀ ਗਿੱਲ ਸਾਹਿਬ, ਇੱਕ ਨਵੀਂ ਵਿਵਸਥਾ ਪੈਣ ਲੱਗੀ, ਸਾਨੂੰ ਪੇਪਰ ਟੱਕਰ ਵਾਲਿਆਂ ਨੂੰ ਸਾਨੂੰ ਬਣਾਉਣ ਲੱਗ ਪਿਆ ਪੇਪਰ ਕਨੇਡਾ ਵਾਲੇ, ਬਈ ਕਰੋਨਾ ਟੈਸਟ ਕਰਾ ਕੇ ਆਇਆ ਕਰਨਾ 72 ਘੰਟੇ ਦਾ, ਤੇ ਅਸੀਂ ਤੇ ਰੋਜ਼ ਵੀ ਨੇ ਟਰੱਕਾਂ ਦੇ ਰੋਜ਼ ਦੋ ਦੋ ਗੇੜੇ ਲਾਉਂਦੇ, ਅਸੀਂ ਕਦੋਂ ਜਾਇਆ ਕਰਾਂ ਕਰੋਨਾ ਟੈਸਟ ਕਰੋ ਰਿਪੋਰਟ ਲਿਆਉਣੇ, ਤਾਂ ਬੜੀ ਟਰਬਲ ਆ ਰਹੀ, ਅੱਜ ਜੇ ਤਾਂ ਕੋਈ ਹੱਲ ਕਢਾਓ, ਇੱਕ ਤਾਂ ਇੱਕ ਬਣੂ ਵੀ ਗੱਲ। ਕਿੰਨੇ ਚਿਰ ਚ ਕਹਿੰਦੇ ਆ ਜੀ, ਜੇ 72 ਘੰਟੇ ਦੇ ਵਿੱਚ ਮੁੜਦੇ ਹੋ ਫੇਰ ਨੀ, 72 ਘੰਟੇ ਤੋਂ ਬਾਅਦ? ਨਹੀਂ ਜੀ ਨਹੀਂ, ਤੁਸੀਂ ਜਿੱਦਾਂ ਕਾਰਾਂ ਵਾਲੇ ਆਉਂਦੇ ਆ 72 ਘੰਟੇ ਪਹਿਲਾਂ ਵਿੱਚ ਮਿਲਦੇ ਆ ਇਹਨੂੰ ਬਾਹਰ ਹੋਣਾ, ਤੇ ਅਸੀਂ ਤਾਂ ਸਾਡੇ 2 ਦਿਨ ਲੱਗਿਆ ਕਰਨਗੇ ਟੈਸਟ ਕਰਾ ਕੇ, ਫਿਰ ਤੀਜੇ ਦਿਨ ਚੌਥੇ ਦਿਨ ਫੇਰ ਸਾਨੂੰ ਟੈਸਟ ਕਰਾਉਣਾ ਪਿਆ ਕਰੂਗਾ, ਸਮਝੇ ਨਾ। ਇਹ ਕਾਰਾਂ ਵਾਲਿਆਂ ਤੇ ਜਦੋਂ ਹੋਣਾ ਹੁੰਦਾ ਮਹੀਨੇ ਚ ਇੱਕ ਵਾਰੀ, ਪੰਦਰੀ ਮਹੀਨੇ 2 ਮਹੀਨੇ ਕਿਸੇ ਪ੍ਰੋਗਰਾਮ ਦੇ, ਉਹਨੂੰ ਟਰੱਕਾਂ ਵਾਲਿਆਂ ਤਾਂ ਅਸੀਂ ਤੇ ਜਾਣਾ ਰੋਜ਼, ਤੇ ਅਸੀਂ ਰੋਜ਼ ਕਿੱਥੋਂ ਟੈਸਟ ਲੈਂਦੇ, ਦਈਆ ਕਰਾਂਗੇ ਤੇ ਰੋਜ਼ ਲਿਆ ਕਰਾਂਗੇ ਟੈਸਟ, ਤਿੰਨੇ ਟੀਕੇ ਸਾਡੇ ਕੋਲ ਲੱਗੇ, ਉਹਦਾ ਪਰੂਫ ਸਾਡੇ ਕੋਲ ਹੈਗਾ ਆ, ਇਹਦਾ ਕੋਈ ਹੱਲ ਕਢਾਓ ਮਾੜੀ, ਰੇਡੀਓ ਤੇ ਗੱਲ ਕਰੋ, ਸਾਨੂੰ ਬੜੀ ਵਿਵਸਥਾ ਪੈਣ ਵਾਲੀ, January 15 ਤੋਂ ਪੇਪਰ ਫੜਾਈ ਜਾਂਦੇ ਆ ਬਾਰਡਰ ਵਾਲੇ ਤੁਹਾਡੇ। ਖਾਸਾ ਕੰਮ ਵੱਧ ਗਿਆ ਫਿਰ, ਬਸ ਉਹੀ ਮੈਂ ਤੁਹਾਨੂੰ ਦੱਸਿਆ, ਇਹਨਾਂ ਨੇ ਅਖੀਰ ਕਹਾਣੀ ਆ ਪਾ ਕੇ 5-10 ਦਿਨਾਂ ਦੇ ਵਿੱਚ ਬੰਦ ਕਰ ਦੇਣਾ ਕੰਮ ਸਾਰਾ, ਅੰਦਰ ਕੁਛ ਇਹਨਾਂ ਕੋਲ ਜਿਹੜੀ ਖ਼ਬਰ ਆ ਉਹ ਬਾਹਰ ਨੀ ਦੇ ਰਹੇ, ਹੈ ਕਹਾਣੀ ਵਿੱਚੋਂ ਹੀ ਆ ਕੋਈ, ਆਹੀ ਤਾਂ ਤੁਹਾਨੂੰ ਦੱਸ ਰਿਹਾ ਸੀ ਮੈਂ ਵੀ ਇਸ ਤਰ੍ਹਾਂ ਹੀ ਹੁੰਦਾ ਹੈ। ਆ ਹੁਣ ਟਰੱਕਿੰਗ ਵਾਲਿਆਂ ਨੂੰ ਦੇ ਰਹੇ ਨੇ ਵੀ 15 ਜਨਵਰੀ ਤੋਂ ਟੈਸਟ ਕਰਾ ਕੇ ਆਉਣਾ ਪਊ, ਇਹੀ ਦੱਸ ਕੇ ਗਏ ਸਰ ਅਵਤਾਰ ਸਿੰਘ, ਮਤਲਬ 1 ਮਹੀਨਾ ਦੇ ਰਹੇ ਨੇ ਹਲੇ, ਤੇ ਅੱਜ 15 ਤਰੀਕ ਅੱਜ ਜਨਵਰੀ ਚੋਂ ਦੱਸ ਕੇ ਗਏ ਨੇ, ਤੇ ਉਧਰ ਟਿਕਟਾਂ ਲੋਕ ਜਿਹੜੀਆਂ ਬੁੱਕ ਕਰਾਈ ਬੈਠੇ ਨੇ ਉਹਨਾਂ ਨੇ ਫੋਨ ਆ ਰਹੇ ਨੇ, ਕੋਈ 3600 ਦੀ, ਕੋਈ 3500 ਦੀ ਏਅਰ ਕਨੇਡਾ ਦਾ, ਯਾਰ ਕਮਾਲ ਹੋ, ਅਸੀਂ ਤਾਂ ਉੱਥੇ ਰੋਂਦੇ ਆ ਬਈ ਲਾ ਰਹੇ ਨੇ, ਭਾਈ ਜੀ ਨੇ ਮਾਰੀ ਅੱਖ ਚੱਕ ਕੜਾਹੀ ਅੰਦਰ ਰੱਖ, ਤੜਕੇ ਉੱਠ ਕੇ ਨਹਾਵਾਂਗੇ, ਤੱਤਾ ਕਰ ਕਰ ਖਾਵਾਂਗੇ, ਉੱਥੇ ਚੱਕ ਕੇ ਜਿਹੜਾ ਅੰਦਰ ਤੌਲ ਰੱਖ ਲੈਂਦੇ ਸੀ ਬੋਰੀਆਂ, ਬਈ ਹੈ ਨੀ ਬਈ ਰਾਸ਼ਨ ਬਣਦਾ, ਇਹ ਤਾਂ ਇੱਥੇ ਵੀ ਜਮ੍ਹਾਂਖੋਰੀ ਚੱਲ ਰਿਹਾ ਕੰਮ, ਗੱਲ ਸਪਲਾਈ ਡਿਮਾਂਡ ਹੈ, ਜਹਾਜ਼ ਸੀਟਾਂ 300 ਨੇ, ਮੰਗਦਾ 1500 ਹੈ, ਕੋਈ ਹੋਰ ਫਲਾਈਟ ਜਾ ਨੀ ਰਹੀ, ਸਕੈਜੂਅਲ ਤੇ ਨਾਨ ਸਕੈਜੂਅਲ ਇਹੀ ਇਹਨਾਂ ਨੂੰ ਕਹਿੰਦੇ ਨੇ, ਇਹ ਫਲਾਈਟਸ ਜਿਹੜੀਆਂ ਨੇ, ਜਿਹੜੀਆਂ ਸਕੈਜੂਅਲ ਫਲਾਈਟਸ ਨੇ, ਉਹ ਜਿਹੜੀਆਂ ਦਾ ਸਾਲ ਸਾਲ ਪਹਿਲਾਂ ਸਕੈਜੂਅਲ ਬਣਦਾ ਉਹ ਹਲੇ ਫਲਾਈਟਾਂ ਨੇ ਖੁੱਲੀਆਂ, ਇਹੀ 2 ਫਲਾਈਟਾਂ ਜਾ ਰਹੀਆਂ ਨੇ, ਇਹਨੂੰ ਬਬਲ ਬਸਟ ਲਈ ਕਹਿੰਦੇ ਨੇ, ਵੀ ਜੇ ਲੋਕਾਂ ਦੀ ਮੰਗ ਤੇ ਪੁਰਜ਼ੋਰ ਮੰਗ ਤੇ ਇਹ ਜਾ ਰਹੀਆਂ, ਆਹ ਕਹਾਣੀ, ਬਸ ਉਹ ਫਿਰ ਮਰਜ਼ੀ ਦਾ ਕਰਦੀਆਂ ਨੇ, ਹੁਣ ਦੋਨੇ ਹੀ ਲੱਗੀਆਂ ਹੋਈਆਂ ਨੇ, ਏਅਰ ਕਨੇਡਾ ਵਾਲੇ ਵੀ ਲੱਗ ਗਏ ਵੈਨਕੂਵਰੋਂ, ਉਹ ਕਹਿੰਦੇ ਸਾਡਾ ਵੀ ਜਾਊਗਾ, ਚੰਗਾ ਜੀ ਕੱਲ੍ਹ ਨੂੰ ਮੁੜਦੇ ਹਾਂ।